ਜਦੋਂ ਅਸੀਂ ਛੋਟੇ ਸੀ ਉਦੋਂ ਇਹੀ ਖੇਡਦੇ ਹੁੰਦੇ ਸੀ। ਉਦੋਂ ਮੋਬਾਈਲ ਨਹੀਂ ਹੁੰਦੇ ਸੀ, ਲਾਈਟ ਨਹੀਂ ਹੁੰਦੀ ਸੀ, ਕੁਝ ਨਹੀਂ ਹੁੰਦਾ ਸੀਗਾ। 2-3 ਘੰਟੇ ਇਹੀ ਖੇਡੀ ਜਾਂਦੇ ਜਿੰਨਾ ਚਿਰ ਘਰ ਦੇ ਨਾਲ ਪਿੱਛੇ ਪੈਂਦੇ, ਫੇਰ ਹੀ ਹਟਦੇ ਸੀਗੇ। ਗੱਲ ਤਾਂ ਦੋਨਾਂ ਦਾ ਹੀ, ਦੋਨਾਂ 'ਚ ਕਰੀ ਆ। ਜਿਹਨੂੰ ਇਹਨੇ ਹੱਥ ਲਾਇਆ ਤਾਂ ਉਹਦੀ ਦਾਈ ਆ, ਉਹ ਫਿਰ ਦੂਜੀ ਵਾਰ ਅਰਮਾਨ ਮਾਰ ਕੇ ਫੇਰ ਖੇਡੂਗਾ, ਠੀਕ ਆ। ਉਹ ਫਿਰ ਉਹ ਦੂਜੇ ਦੇ ਥੱਪੜ ਪੈਣੇ। कोटला चप्पा जो मेरा ताइया ए खो खो दा मैदान है, ए कोई उधर बैठा है कोई इधर बैठा है, ਇਹਨੂੰ ਖੋ ਖੋ ਕਿਹਾ ਜਾਂਦਾ ਹੈ। ਦੂਜੇ ਸਾਰੇ ਭੱਜਦੇ ਹਨ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਬਰਫ਼ ਪਾਣੀ ਸਾਡੇ ਵਿੱਚ ਅੱਜ ਅਸੀਂ ਜੰਜੀਰ ਤੇ ਖੇਡਣ ਜਾ ਰਹੇ ਹਾਂ। ਮਿੱਟੀ ਦਾ ਮਟੂਕਣਾ ਲੋਹੇ ਦੀ ਲੱਜ ਬੁੱਝਣਾ ਦਾ ਬੁੱਝ ਨਹੀਂ ਤੇਰਾ ਬੋਦਾ ਪੱਟੂ ਅੱਜ। ਇਸ ਖੇਡ ਦਾ ਨਾਮ ਰਸਤਾ ਖਿੱਚਣਾ ਗੇਮ ਹੈ। ਅਸੀਂ ਅੱਜ ਬਾਂਦਰ ਕਿਲਾ ਖੇਡਣ ਜਾ ਰਹੇ ਹਾਂ। ਮੰਡਾ ਕੀ ਖੇਡਾਂਗੇ ਆਪਾਂ? ਆਹ ਹੁੰਦੀਆਂ ਜੀ ਛਟੀਆਂ। ਇਹ ਪਹਿਲਾਂ ਆਪਣੇ ਪਿੰਡਾਂ 'ਚ ਆਵੇਂ ਬੀਜਦੇ ਸੀ ਲੋਕ, ਪਰ ਅੱਜ ਕੱਲ੍ਹ ਘਟ ਗਿਆ। ਅੱਜ ਕੱਲ੍ਹ ਘੱਟ ਬੀਜਦੇ ਲੋਕ, ਕਪਾਹ ਨੂੰ ਸੁੰਡੀ ਲੱਗ ਜਾਂਦੀ ਹੈ ਤੇ ਔਖੀ ਹੁੰਦੀ ਹੈ ਇਹ। ਹਾਂ ਆਹ ਦੇਖੋ, ਇਹ 'ਚ ਲੱਗਦਾ ਟਿੰਡਾ ਲੱਗਦਾ ਇਹ ਚਾਹੇ, ਤੇ ਇਹ 'ਚੋਂ ਬਣਦੀ ਹੈ ਜਿਹੜੀ ਆ ਚੀਜ਼ ਨਿਕਲਦੀ, ਇਹ 'ਚੋਂ ਬਣਦੀ ਹੈ ਕਪਾਹ। ਤੇ ਫਿਰ ਇਹ ਕਪਾਹ ਜਿਹੜੀ ਹੈ ਆਪਾਂ ਚਰਖਿਆਂ 'ਚ ਜਾਂ ਹੋਰ ਕੀ ਕਰਦੇ ਹਾਂ, ਕਪਾਹ ਦਾ ਹੀ ਆਪਾਂ ਚਰਖਿਆਂ 'ਚ ਨਹੀਂ ਲੀੜਾ ਕੱਪੜਾ ਬਣਦਾ ਬਈ। ਹਾਂਜੀ, ਸਾਰਾ ਲੀੜਾ ਕੱਪੜਾ ਬਣਦਾ ਹੈਗਾ। ਲੋਈਆਂ ਕੱਪਾ ਤੇ ਮੰਜਿਆਂ ਦਾ ਸੂਤ, ਆਹ ਉਨਨ, ਸਾਰਾ ਕੁਝ ਇਸੇ ਦੀ ਬਣਦਾ। ਤੇ ਇਹ ਛਟੀਆਂ ਵੀ ਆਪਣੇ ਕੰਮ ਆਉਂਦੀਆਂ ਹੈ। ਹਾਂ ਛਟੀਆਂ ਵੀ ਕੰਮ ਆਉਂਦੀਆਂ। ਡਿੰਡੇ ਪਾਉਨੇ ਆ ਤੋੜ ਕੇ, ਜਿਹੜੇ ਬਰੀਕ ਹੁੰਦੇ ਉਹ ਪਸ਼ੂਆਂ ਨੂੰ ਪਾਉਨੇ ਆ। ਉਹ ਪਸ਼ੂ ਖਾਂਦੇ ਤੇ ਬਾਕੀ ਇਹ ਬਾਲਣ ਦੇ ਕੰਮ ਆਉਂਦੀਆਂ ਆਪਣੇ। ਹਾਂ ਬਾਲਣ ਦੇ ਕੰਮ ਆਉਂਦੇ। ਇਹਦੇ ਬਿਨਾਂ ਅੱਗ ਹੀ ਨਹੀਂ ਚੱਲਦੀ ਚੁੱਲ੍ਹੇ 'ਚ। ਹਾਂ ਤੇ ਤੁਹਾਡੀ ਫਸਲ ਹੁਣ ਕਿਵੇਂ ਹੁੰਦੀ ਹੈ ਨਰਮੇ ਦੀ? ਨਰਮਾ ਊਂ ਤਾਂ ਸਾਡੇ ਪੈਸੇ ਅੱਗੇ ਤਾਂ ਵਧੀਆ ਹੁੰਦਾ ਹੁਣ ਸਾਹਿਬ ਦੇ। ਹੁਣ ਜਿਵੇਂ ਜਮਾਨਾ ਹੈਗਾ, ਸਪਰੇਹਾਂ ਸਪਰੂਹਾਂ ਗਲਤ ਆ ਜਾਂਦੀਆਂ, ਹੁਣ ਘਟ ਗਿਆ। ਹੁਣ ਘਟ ਗਿਆ। ਪਹਿਲਾਂ ਨਾਲੋਂ ਕਿੰਨਾ ਕੁ ਘੱਟ ਹੁੰਦਾ ਹੁਣ? ਪਹਿਲਾਂ ਨਾਲੋਂ ਬਾਵਾ ਘੱਟ ਪਾਈ ਜਾਂਦੇ। ਮਤਲਬ ਪਹਿਲਾਂ ਨਾਲੋਂ ਅੱਧਾ ਹੁੰਦਾ? ਉਹ ਜਦੋਂ ਬਿਗ ਪਾਲੀ ਜਾਂਦੇ ਆ, ਜਦੋਂ ਮੀਂਹ ਮੂੰਹ ਪੈਣ ਲੱਗ ਜਾਂਦੇ, ਉਦੋਂ ਇਹਨੂੰ ਤੇਲਾ ਚੱਲ ਜਾਂਦਾ। ਤੇਲਾ ਚੱਲ ਜਾਂਦਾ। ਹਾਂ ਹਾਂ ਚਲੋ ਜੀ, ਉਦੋਂ ਵੇਖ ਸਪਰੇਹਾਂ ਨਹੀਂ ਹੁੰਦੀਆਂ। ਆਹ ਦੇਖੋ ਜੰਡੇ। ਚਲੋ ਧੰਨਵਾਦ ਜੀ, ਸਾਨੂੰ ਤਾਂ ਛਟੀਆਂ ਬਹੁਤ ਮੁਸ਼ਕਿਲ ਨਾਲ ਆ ਮਿਲੀਆਂ। ਗੁੱਡੀ ਨੂੰ ਤਾਂ ਪਤਾ ਸੀ ਛਟੀਆਂ ਦਾ, ਤਾਈਓ ਮੈਂ ਕਿਹਾ ਫਿਰ ਹਾਂ ਇਹ ਮੇਰੇ ਕੋਲ ਵੜ ਜਾਂਦੀ ਐ ਇੱਥੇ ਦਾ। ਅਸੀਂ ਹਾਂ ਹਾਂ ਗੱਗੂ, ਫਿਰ ਕੀ ਖਾਸ ਗੱਲ ਆ ਬੱਕਰੇ ਚ? ਇਹ ਚ ਮੈਨੂੰ ਦੱਸੋ ਹੁਣ। ਬੇਟਲ ਆ ਜੀ ਇਹ, ਹੈ ਵੱਡੇ ਕੰਨ ਨੇ ਜੀ, ਮੈਨੂੰ ਬੇਟਲ ਕਹਿੰਦੇ। ਵੱਡੇ ਕੰਨ? ਹਾਂ ਕੰਨ ਕਿੱਡੇ ਆ? ਹੈ ਹਾਂਜੀ 4 ਮਹੀਨੇ ਦਾ ਜੀ ਸਾਰਾ ਇਹ। 4 ਮਹੀਨੇ ਦਾ। ਤੇ ਕੀ ਆਪਾਂ ਇਹ ਮੇਲੇ ਚ ਜਾਂਦਾ ਹੈ? ਮੇਲਾ ਜਿੱਤਿਆ ਦਾ। ਹਾਂਜੀ ਹਾਂ ਤੇ ਕੀ ਮੇਲੇ ਚ ਮਤਲਬ ਇਹ ਇਨਾਮ ਜਿੱਤਿਆ ਹੋਇਆ? ਨਾਮ ਜਿੱਤਦਾ ਜੀ। ਹਾਂ ਕੀ ਦੇਖਦੇ ਆ ਮੇਲੇ ਚ ਇਹਨਾਂ ਚ? ਮੇਲੇ 'ਚ ਜਿਵੇਂ ਆ ਕੰਨ ਹੋ ਗਈ, ਹਾਂ ਜਿਵੇਂ ਕੱਦ ਹੋ ਗਈ। ਹਾਂ ਤੇ ਕੀ ਮੁੱਲ ਆ ਇਹਨਾਂ ਦਾ ਲਗਭਗ ਅੰਦਾਜ਼ਾ? ਮੁੱਲ ਤਾਂ ਖਰ ਕਰਿਆ ਨਹੀਂ ਜੀ, ਕੁਝ ਵੀ ਹੋ ਸਕਦਾ ਮੁੱਲ ਤਾਂ। ਜਿਵੇਂ ਹੁਣ ਆਪਾਂ ਕਹਿੰਦੇ ਮੂੰਹੋਂ ਮੰਗਵੇਂ ਮਿਲ ਸਕਦਾ, ਹਾਂ ਹਾਂ ਪਰ ਆਪਾਂ ਵੇਚਣਾ ਨਹੀਂ ਹੈਗਾ। ਵੇਚਣਾ ਨਹੀਂ। ਹਾਂ ਹਾਂ ਬਹੁਤ ਸੋਹਣਾ ਹੈ। ਇਹ ਆਈ ਨਹੀਂ ਮਾਂ ਜੀ। ਹਾਂ ਹਾਂ ਅੱਖਾਂ ਦਿਖਦੀਆਂ ਇਹਦੇ ਵੀ, ਕੰਨ ਇਹਦੇ ਵੀ ਵੱਡੇ ਆ ਇਹਦੇ। ਹਾਂਜੀ ਹਾਂ ਵਾਲੀ ਜੀ। ਹਾਂ ਦੂਜਾ ਸੂਟ ਇਹ ਫਿਰ ਮੇਲੇ ਵਾਸਤੇ ਰੱਖੀਆਂ ਸਾਰੀਆਂ? ਨਹੀਂ ਮੇਲੇ, ਹਾਂ ਮੇਲੇ ਤੇ ਲੈ ਜਾਾਂਗੇ ਜੀ, ਲੈ ਜਾਣਾ ਅੱਗੇ ਜੀ। ਹਾਂ ਉੱਠਣਾ ਪਾਣੀ ਉੱਠ ਜੁੜਦੇ ਹੁੰਦੇ। ਆ ਬੋਕਾ ਖੰਡਾ ਤਾਂ ਹੁਣ ਹਲਟੀ ਹੋਰ ਸੇਵਾਦਾਰ ਨੇ ਲਾਈ ਹੈ। ਅੱਛਾ ਹਾਂ ਜੀ, ਉੱਠ ਨਾਲ ਪਹਿਲਾਂ ਬਲਦ ਜਾਂ ਉੱਠ ਨਾਲ। ਹਾਂ ਬਲਦ ਚਾਹੇ ਉੱਠ ਜੋੜ ਕੇ ਐਂ ਕਿ ਜਾਂਦਾ ਹੈਗਾ। ਹਾਂ ਆਹ ਥਾਂ ਅੱਛਾ ਇੱਥੇ ਪੌਣੀ ਲਾਈ ਸੀ, ਕਿਵੇਂ ਉਹ ਪੌਣੀਆਂ ਲੱਗੀਆਂ ਪਈਆਂ ਪਰ ਉਹ ਪਾਉਣੀ ਉਹ ਸਾਈਡ ਤੇ ਪੌਣੀ ਲੱਗੀ ਹਾਂ ਹਾਂ ਐ ਪੌਣੀ ਲਾਈ ਸੀ। ਪੌਣੀ ਦੇ ਉੱਤੋਂ ਦੀ ਲਾਤ ਪਾਈ ਨਾ ਉੱਠਣਾ ਜੋੜ ਦਿੰਦੇ, ਲਾਤ ਪਾਉਂਦੇ ਪਰੇ ਬੋਲੀਆਂ ਜਿਹੜਾ। ਤੇ ਇੱਥੇ ਹੌਦ ਬਣੇ ਸੀਗੇ, ਹੌਦ ਢਹਿ ਢੂਟੇ ਤੋਂ ਮਗਰੋਂ ਫਿਰ ਆ ਜੋ ਅਗਲਾ ਲੜਕੇ ਖੂਹ ਨੂੰ ਭੱਜ ਲੈਂਦਾ ਵੀ ਵਿੱਚ ਡਿੱਗਾਂਗੇ। ਹਾਂ ਗੱਲ ਤਾਂ ਠੀਕ ਹੈ। ਘਰੇ ਹੁੰਦਾ ਕਲੇਸਾ ਹਰਖ ਲੋਕਾਂ ਚ ਵਾਲਾ ਭੱਜਦਾ ਸੀ। ਫਿਰ ਇਹ ਆਏ ਕਰਕੇ ਜਾਲ ਬਣਾਤਾ ਇੱਥੇ। ਹਾਂ ਤਾਂ ਠੀਕ ਹੈ। ਪਹਿਲਾਂ ਲੈਟਰ ਪਾਇਆ ਸੀ, ਇਹ ਲੈਟਰ ਤੋਂ ਚੱਕ ਕੇ ਕਹਿੰਦੇ ਸੋਹਣਾ ਜਾਂ ਨਹੀਂ ਲੱਗਦਾ ਲੈਟਰ। ਹਾਂ ਵੀ ਆ ਦੀਦਾ ਰਹਿੰਦਾ ਵੀ ਆ ਫੇਰ ਮਗਰੋਂ ਮੁੰਡਿਆਂ ਨੇ ਆਇਆ। ਚਲ ਯਾਦਗਾਰ ਰਹਿੰਦੀ ਹੈ ਸਾਰੀ। ਹਾਂ ਕਿੰਨਾ ਚਿਰ ਹੋ ਗਿਆ ਜੀ ਬੰਦ ਹੋਏ ਨੂੰ? ਕਿੰਨੇ ਕਦੋਂ ਚੱਲਦਾ ਹੁੰਦਾ? ਮੰਨ ਜੀ ਅੱਜ ਤਾਂ ਜਮਾ ਛੋਟੇ ਛੋਟੇ ਸੀ, ਇਹਨੂੰ ਹੋ ਗਏ ਹੋਣਗੇ 60 65 ਸਾਲ ਬੰਦ ਹੋਏ। ਮਾੜਾ ਮੋਟਾ ਚੱਲਦਾ ਦੇਖਿਆ।
ਆ ਸਾਰੇ ਚੱਕਰੀਆਂ ਦਾ ਸਿਸਟਮ ਪਹਿਲਾਂ ਦੂਜਾ ਹੁੰਦਾ ਸੀ ਇਹ ਸਾਡੇ ਜੀ ਮਹਾਰਾਜੋਂ ਆਏ ਸੀ ਸੇਵਾਦਾਰ। ਅੱਛਾ ਹਾਂ ਉਹ ਖੂਹ ਕੱਢਦੇ ਸੀ ਪੁਰਾਣੇ ਕਿਹੜੇ ਖੜੇ ਆ। ਹਾਂ ਉਹਨਾਂ ਨੇ ਖੂਹ ਕਢਾ ਕੇ ਤੇ ਆਹ ਲਿਆ ਕੇ ਹਟ ਇਹ ਹੁਣ ਤਾਂ ਐ ਹੋਇਆ ਛੋਟੇ ਆ ਬੈੱਡ ਲੱਗੇ ਹੁੰਦੇ ਵੱਡੇ ਹਾਂ ਬੈੱਡ ਉੱਚੇ ਉੱਚੇ ਏਡੇ ਬੈੱਡ ਸੀਗੇ ਉਹਨਾਂ ਤੇ ਪੌਣੀਆਂ ਕੱਸ ਲੈਂਦੇ ਪੌਣੀਆਂ ਕੱਸ ਕੇ ਜੋੜਦੇ ਬਸ ਉਹਦੇ ਨਾਲ ਪਾਣੀ ਬੁੜੀਆਂ ਲਿਜਾਨੀਆਂ ਘਰਾਂ 'ਚ। ਪਹਿਲਾਂ ਖੂਹਾਂ ਤੋਂ ਚੱਲਦਾ ਸੀ। ਹਾਂ ਖੂਹਾਂ ਤੇ ਚੱਲਦਾ ਸੀ ਪਹਿਲਾਂ ਨਲਕੇ ਰੁਕੇ ਖੇਤਾਂ ਚੋਂ ਵੀ ਹੈਂ ਖੇਤਾਂ ਚੋਂ ਵੀ ਖੂਹਾਂ ਤੋਂ ਚੱਲਦਾ ਸੀ ਸਾਰੇ ਖੇਤ। ਖੇਤਾਂ 'ਚ ਵੀ ਹਾਂ ਉੱਠੀ ਜੋੜ ਕੇ ਕੱਢਦੇ ਸੀ ਤਾਂ ਮਿੱਟਲੇ। ਹਾਂ ਬੋਰ ਬੂਰ ਤਾਂ ਮਗਰੋਂ ਚਾਲੂ ਹੋਏ ਮਗਰੋਂ ਚਾਲੂ ਹਾਂ ਪਹਿਲਾਂ ਬੋਰ ਬੂਰ ਹੈ ਹੀ ਨਹੀਂ ਸੀਗੇ। ਹਾਂ ਇਹਦਾ ਦੂਜੀ ਮੋਟਰ ਪਾਣੀ ਪੂਣੀ ਆ ਜਾਂਦਾ ਚੜ ਜਾਂਦਾ ਉਹਦੇ ਚਲਾ ਲੈਂਦੇ। ਕੀ ਚੀਜ਼ ਹੈ ਫਿਰ ਚੱਕੀ ਦੱਸੋ ਚੱਕੀ ਬਾਰੇ ਕਿਵੇਂ ਕੀ ਗੱਲ ਵਾ। ਇਹ ਚੱਕੀ ਹੈ ਇਹ ਬਹੁਤ ਹੀ ਮਤਲਬ ਕਿ ਪੁਰਾਣੀ ਰਸਮ ਹੈ ਇਹ ਬਹੁਤ ਚਿਰ ਤੋਂ ਚੱਲੀ ਆ ਰਹੀ ਹੈ। ਪਹਿਲਾਂ ਆਪਣੀ ਆਟਾ ਪੀਣ ਵਾਲੀਆਂ ਮਸ਼ੀਨਾਂ ਕੁਝ ਨਹੀਂ ਹੁੰਦਾ ਸੀ। ਬਜ਼ੁਰਗ ਜਿਹੜੀਆਂ ਹੁੰਦੀਆਂ ਸੀ ਘਰ ਦੀਆਂ ਬਿਜਲੀ ਤੋਂ ਪਹਿਲਾਂ ਹਾਂ ਬਿਜਲੀ ਤੋਂ ਪਹਿਲਾਂ ਇਹ ਹੁੰਦੀਆਂ ਸੀ। ਬਿਜਲੀ ਹੈ ਨਹੀਂ ਸੀ ਦੋਨੇ ਟਾਈਮ ਪਹਿਲਾਂ ਪੀਂਦੀਆਂ ਫਿਰ ਰੋਟੀ ਪਕਾਉਂਦੀਆਂ। ਇਹਦੇ ਨਾਲ ਕਣਕ ਬਾਜਰਾ ਮੱਕੀ ਸਾਰਾ ਕੁਝ ਪੀਇਆ ਜਾਂਦਾ ਦਲੀਆ ਵੀ ਪੀਇਆ ਜਾਂਦਾ ਹੈ। ਕਿਵੇਂ ਫਿਰ ਇਹਦੇ ਵਿੱਚ ਦਾਣੇ ਪਾਉਂਦੇ ਨੇ ਆ ਦੇਖੋ ਇੱਥੇ ਆਟਾ ਆ ਜਾਊਗਾ। ਹਾਂ ਆ ਦੇਖੋ ਚਲਦੀ ਹੈ ਨਾਲ ਦਾਣੇ ਜਾਂ ਕੁਛ ਮਰਜ਼ੀ ਪਾ ਲਓ ਕੋਈ ਮਰਜ਼ੀ ਪਾਓ ਜੇ ਹਾਂ ਮੋਟਾ ਪੀਣਾ ਹੁੰਦਾ ਉਹਦੇ ਹਿਸਾਬ ਨਾਲ ਦਾਣੇ ਪਾਏ ਜਾਂਦੇ ਨੇ। ਜੇ ਬਰੀਕ ਪੀਣਾ ਘੱਟ ਪਾਓ ਜੇ ਮੋਟਾ ਪੀਣਾ ਵੱਧ ਪਾਓ। ਜਿਵੇਂ ਦਲੀਆ ਪੀਣਾ ਦਲੀਆ ਵੀ ਪੀਆ ਜਾਂਦਾ ਪਸ਼ੂਆਂ ਦਾ ਦਾਣਾ ਆਪਦੇ ਇਨਸਾਨਾਂ ਦੇ ਖਾਣ ਵਾਲੀਆਂ ਰੋਟੀਆਂ ਇਹ ਸਾਰਾ ਬਣਦਾ ਦੇਖੋ ਆਟਾ ਥੱਲੇ ਬਣੀ ਜਾਂਦਾ ਹੈਗਾ ਇਹਦੇ ਨਾਲ। ਹਾਂ ਜੇ ਮਤਲਬ ਕਿਲੋ ਅੱਧੀ ਕਿਲੋ ਕਿੰਨਾ ਚਿਰ ਜਿੰਨਾ ਆਪਾਂ ਨੂੰ ਐ ਹੁੰਦਾ ਵੀ ਪਕਾਉਣਾ ਸਾਨੂੰ ਸਰ ਜੂਗਾ ਉਹਨੇ ਨਾਲ ਹੁੰਦੀਆਂ। ਜਿੰਨੀ ਤੇਜ਼ ਚਲਾਓ ਨਹੀਂ ਛੇਤੀ ਹੋ ਜਾਂਦਾ। ਜਿੰਨਾ ਤੇਜ਼ ਚਲਾਓ ਛੱਡਿਆ ਵੀ ਦੋ ਜਾਣੀਆਂ ਵੀ ਲੱਗ ਜਾਂਦੀਆਂ ਐ ਪਹਿਲਾਂ ਜਦੋਂ ਇੱਕ ਹੁੰਦੀ ਇੱਕ ਜੇ ਚੱਲ ਜਨਮਾਣੀ ਹੁੰਦੀ ਇੱਕ ਥੱਕ ਗਈ ਦੂਜੀ ਐ ਨਾਲ ਲੱਗ ਜਾਂਦੀ ਫਿਰ ਦੋਨੇ ਪਹਿਲਾਂ ਐਦਾਂ ਭਾਰੀ ਹੁੰਦੀ ਹੈ ਨਾ ਪੱਥਰ ਦੀ ਹੈ ਬਹੁਤ ਭਾਰੀ ਹੈ। ਆ ਦੇਖੋ ਹਾਂ ਇਹ ਸੌਖਾ ਕੰਮ ਨਹੀਂ ਹੈਗਾ ਕਿ ਨਹੀਂ। ਨਾ ਇੰਨਾ ਸੌਖਾ ਵੀ ਨਹੀਂ ਹੈਗਾ। ਆ ਬਣ ਗਿਆ ਆਟਾ ਆ ਬਣ ਗਿਆ ਪਹਿਲਾਂ ਬਿਮਾਰੀ ਪਹਿਲਾਂ ਹੱਥ ਦੇ ਕੰਮ ਹੁੰਦੇ ਸੀ ਹੱਥ ਤੇ ਇੱਕ ਪੱਖੀ ਹੁੰਦੀ ਹੈ ਇਹਦੇ ਉੱਪਰ ਸਲੀਨ ਲੱਗਦੀ ਹੈ ਫੈਵੀਕੋਲ ਨਾਲ ਫਿਰ ਆਹ ਚੀਜ਼ ਲੱਗੀ ਜਾਂਦੀ ਹੈ ਰੀਲਾਂ ਦੀ ਵੀ ਭਰੀ ਜਾਂਦੀ ਹੈ ਇਹ ਮਤਲਬ ਨਾਸ ਦੀ ਵੀ ਭਰੀ ਜਾਂਦੀ ਸਲੀਨ ਨਾਲ ਵਿੱਚ ਫਲਾਵਰ ਵੀ ਪੈਂਦੀ ਹੈ ਇਹ ਗਰਮੀ 'ਚ ਕੰਮ ਆਉਂਦੀ ਅੱਗੇ ਤਾਂ ਹੁੰਦਾ ਇਹ ਐਸੀ ਹੁਣ ਤਾਂ ਇਹ ਪੁਰਾਣੇ ਜ਼ਮਾਨੇ ਦਾ ਏਸੀ ਹੈ ਇਹ ਪ੍ਰਾਹੁਣੇ ਨੂੰ ਇਹੀ ਦਿੰਦੇ ਪਹਿਲਾਂ ਹਾਂ ਜਿਹੜਾ ਕੋਈ ਪ੍ਰਾਹੁਣਾ ਤਰਾਣਾ ਆਉਂਦਾ ਪਹਿਲਾਂ ਉਹਨੂੰ ਪੱਖੀ ਨਵੀਂ ਕੱਢ ਕੇ ਨਵਾਂ ਬਿਸਤਰਾ ਵਸਾ ਕੇ ਫਿਰ ਉਹਨੂੰ ਕਰਦੇ ਮੰਗ ਕੇ ਵੀ ਲਿਆਂਦੇ ਹਾਂ ਮੱਖੀਆਂ ਵਾਸਤੇ ਤਾਂ ਮੱਖੀਆਂ ਮੱਖੀ ਵਾਸਤੇ ਹਵਾ ਵਾਸਤੇ ਵੀ ਜਦੋਂ ਵੀ ਲਾਈਟ ਨਹੀਂ ਕੋਈ ਵੀ ਸਾਧਨ ਨਹੀਂ ਸੀ ਇਹਦਾ ਸਾਧਨ ਸੀ ਕੀ ਕਰਦੇ ਅਸੀਂ ਮਤਲਬ ਜਦੋਂ ਗਰਮੀ ਹੁੰਦੀ ਪੂਰੀ ਹਾਂਜੀ ਮੰਜੇ 'ਚ ਪਏ ਰਹਿੰਦੇ ਐ ਮਾਰੀ ਜਾਂਦੇ ਉਹ ਹੌਲੀ ਹੌਲੀ ਨੀਂਦ ਆ ਜਾਂਦੀ ਮਤਲਬ ਫਿਰ ਉਹ ਪੱਖੀ ਹੱਥ 'ਚੋਂ ਆਪੇ ਛੁੱਟ ਜਾਂਦੀ। ਕੀ ਹੈ ਜੀ ਇਹ ਘੱਗਰਾ ਕੀ ਆ ਤਾਂ ਨਾਲ ਆਗਾ ਆ ਨਾਲ ਆਗਾ ਇਹਨੂੰ ਨਾਲਾ ਬਣਾਇਆ ਇਹ ਸਾਈਡ ਤੇ ਇਹ ਕਿਵੇਂ ਮਤਲਬ ਇਹ ਵਿਆਹ 'ਚ ਪੈਂਦਾ ਕਿਵੇਂ ਹਾਂ ਵਿਆਹਾਂ 'ਚ ਗਿੱਧਾ ਪਾਉਂਦੀਆਂ ਪਾ ਕੇ ਕੋਈ ਵੀ ਤਿਉਹਾਰ ਹਾਂ ਇਹ ਸਰਾਣੇ ਪਹਿਲਾਂ ਐ ਕਢਾਈ ਕਰਦੀਆਂ ਉੱਤੇ ਕੁੜੀਆਂ ਬੈਠ ਕੇ ਘਰੇ ਇਹ ਹੱਥ ਨਾਲ ਕੱਢਿਆ ਹਾਂ ਨਾਲੇ ਕੰਮ ਲੱਗੀਆਂ ਰਹਿੰਦੀਆਂ ਹਾਂ ਹੱਥ ਨਾਲ ਕੱਢਿਆ ਹੋਇਆ ਇੱਕ ਤੋਪੇ ਨਾਲ ਕਿੰਨਾ ਸੋਹਣਾ ਹੈ। ਹਾਂ ਕਿੰਨਾ ਸੋਹਣਾ ਦੇਖ ਸਾਈਕਲ ਬਣਾਏ ਹੋਏ ਕੀ ਚ ਕੰਮ ਆ ਵਾਲਾ ਆਹ ਸਾਈਕਲ ਬਣਾਏ ਬਾਗ ਨਹੀਂ ਦੇਖੇ ਕੱਢੇ ਚੂੜੀਆਂ ਦੇ ਉਹ ਨਿਕਲਦਾ ਸਾਲਾਂ ਅੱਗੇ ਬੁੜੀਆਂ ਨੂੰ ਆਹੀ ਕੰਮ ਆਹੀ ਕੰਮ ਐ ਕਰਾਂ ਗੇੜਾ ਦੇ ਕੇ ਕਰੀ ਸੱਦਾ ਚੌੜਾ ਜਿਹਾ ਨਾ ਦੇਖੋ ਹਾਂ ਦੇਖ ਕਿਆ ਬਹੁਤ ਸੋਹਣਾ ਦੇਖੋ ਇਹ ਵਿਆਹਾਂ 'ਚ ਵਰਤਦੇ ਬਹੂ ਆਈ ਉਹਦੇ ਆਪਾਂ ਇਹ ਵਿਆਹਾਂ 'ਚ ਵਰਤਦੇ ਪਹਿਲਾਂ ਹਾਂ ਐ ਚੱਲੀ ਜਾਂਦੀਆਂ ਬਸ ਆ ਹੁੰਦਾ ਆ ਸਾਪਣ ਹੁੰਦਾ ਬਸ ਐ ਬਣਾਓ ਆ ਦੇਖ ਲੈ ਹਾਂ ਕੀ ਕਰਨਾ ਮੰਜਾ ਬੁਣਦੇ ਆ ਹਾਂਜੀ ਮੰਜਾ ਤੇ ਆ ਜਿਹੜਾ ਆ ਚੀਜ਼ ਹੈ ਕੀ ਇਹਨੂੰ ਕਹਿੰਦੇ ਆ ਆਹ ਸੂਤ ਸੂਤ ਕਹਿੰਦੇ ਇਹ ਕਿਵੇਂ ਬਣਦਾ ਇਹ ਲੀਰਾਂ ਦਾ ਸੂਤ ਆ ਬਾਈ ਲੀਰਾਂ ਦਾ ਇਹ ਹਾਂ ਇਹ ਨਾ ਵੀ ਬੁੜੀਆਂ ਦਾ ਕੱਤ ਕੇ ਚਰਖੇ ਤੇ ਬਣਾਇਆ ਵਾ ਚਰਖੇ ਅੱਛਾ ਬਚੇ ਕੱਪੜਿਆਂ ਦਾ ਪਾਟੇ ਕੱਪੜਿਆਂ ਦਾ ਜਿਹੜੀ ਆਪਾਂ ਟਾਈਮ ਪਾਸ ਕਰਦੇ ਹੁੰਨੇ ਜਿਹੜੇ ਲੋਟ ਹਾਂ ਆਹ ਕਿਵੇਂ ਆ ਇਹ ਜੀ ਡੰਡਾ ਬਾਂਸਦਾ ਫਿਰ ਇਹ ਮੱਲ ਕਛਿਆ ਜਾਂਦਾ ਫਿਰ ਜਦੋਂ ਇਹ ਇਹ ਦੁਗਾਹ ਦੌਣ ਪੈ ਜੂ ਕੱਟਤੀ ਅਸੀਂ ਇਹ ਮੱਲ ਪਾਇਆ ਹੋਇਆ ਬਈ ਆ ਚੀਜ਼ ਦਾ ਮੱਲ ਹੈ ਇਹਨੂੰ ਮਤਲਬ ਮਜ਼ਬੂਤੀ ਆ ਬੁੜੇ ਜਿਹੜੇ ਇਸੇ ਸੀਤੇ ਖੜਦੇ ਦੌਣ ਪੈਣੀ ਦੌਣ ਪੈ ਜੂ ਰੱਸੇ ਦੀ ਰੱਸੇ ਦੌਣ ਕੱਸ ਲੈਣੇ ਆਪਾਂ ਢਿੱਲਾ ਹੋ ਜੇ ਇਹ ਦੇਖੋ ਮੱਝਾਂ ਨੇ ਹੈ ਮੱਝਾਂ ਦਾ ਇਹ ਵੇਸਟ ਗੋਹਾ ਠੀਕ ਹੈ ਤੇ ਇਹ ਆਪਾਂ ਚੱਕਦੇ ਆ ਇਹਨੂੰ ਹਾਂ ਇੱਥੇ ਪੱਥਦੇ ਇਹ ਇੱਥੇ ਇਹਦੀ ਐ ਪਾਥੀ ਜਾਂਦੀ ਆ ਹੱਥਾਂ ਨਾਲ
ਇਹ ਐਂ ਕਰਕੇ ਇਹ ਆ ਲਓ ਇਹ ਬਣ ਗਈ ਪਾਥੀ। ਇਹ ਧੁੱਪੇ ਰੱਖਦੀ ਆਪਾਂ ਨਾ, ਇਹ ਫਿਰ ਦੱਸ ਇਹ ਇਸ ਪੋਜੀਸ਼ਨ 'ਚ ਇਹ ਧੁੱਪੇ ਰੱਖੀਆਂ ਜਾਂਦੀਆਂ ਨੇ। ਐ ਬਣ ਗਈ। ਹਾਂ ਇਹ ਐਂ ਬਣ ਗਈਆਂ। ਕਿੰਨੇ ਕਿ ਚਿਰ ਮੌਸਮ ਦੇ ਹਿਸਾਬ ਨਾਲ ਆ। ਹਾਂ ਇਹ ਦੱਸ ਜੇ ਗਰਮੀ ਪਵੇ ਤਾਂ ਮਹੀਨੇ ਕਿ ਸੁੱਕ ਜਾਂਦੀ। ਨਾ 10 ਦਿਨਾਂ 'ਚ ਸੁੱਕ ਜਾਂਦੀਆਂ ਨੇ। ਇਹ ਸੁੱਕ ਕੇ ਬਸ ਇਹ ਚੁੱਲ੍ਹੇ 'ਚ ਬਾਲਣ ਦੇ ਕੰਮ ਆਉਂਦੀਆਂ ਨੇ, ਹਾਰੇ 'ਚ ਬਾਲਣ ਦੇ ਕੰਮ ਆਉਂਦੀਆਂ ਨੇ, ਕੋਈ ਵੀ। ਹਾਂ ਵਰਤ ਸਕਦੇ ਇਹਨਾਂ ਨੂੰ। ਇਹਨਾਂ ਨੂੰ ਵਰਤ ਸਕਦੇ ਆ ਆਪਾਂ ਜਿੱਥੇ ਮਰਜ਼ੀ। ਜੇ ਵਿੱਚ ਦੁੱਧ ਧਰਦੇ ਆ ਜਿਵੇਂ ਹੁਣ ਮੱਝ ਦੀ ਹਾਂ ਇਹ ਕਾੜਨੀ ਵਾਲਾ ਦੁੱਧ ਆ ਜੀ ਇਹ। ਇਹ ਚ ਮਤਲਬ ਇਹ ਪਾਥੀਆਂ ਰੱਖੀਆਂ ਇਹ ਪਾਥੀਆਂ ਪਾ ਕੇ ਰੱਖਿਆ ਹੋਇਆ ਦੁੱਧ ਰੱਖ ਕੇ ਕਿੰਨਾ ਚਿਰ ਰੱਖਣਾ ਜੀ? ਇਹ ਸ਼ਾਮ ਤੱਕ ਜੀ। ਸ਼ਾਮ ਤੱਕ ਕੀ ਫਿਰ ਇਹ ਲਾਲ ਹੋ ਜੀ ਜਮਾ ਕਰਕੇ। ਹਾਂ ਜਮਾ ਕਰਦੇ ਆ ਬਸ ਉਹਨੂੰ ਦੁਬਾਰੇ ਆਪਾਂ ਜਮਾ ਲਾਂਗੇ ਇੱਥੇ ਦਹੀਂ ਬਣ ਜੂ ਦਹੀਂ ਬਣ ਜੂ ਜਾਂ ਲੱਸੀ ਬਣਦੀ ਹੈ। ਹਾਂ ਲੱਸੀ ਦਹੀਂ ਦੁੱਧ ਬਣਦੇ ਮੱਖਣ ਹਾਂ ਥੱਲੇ ਇਹਦੇ ਜਿਹੜਾ ਗੋਹਾ ਪੱਥਿਆ ਤੁਹਾਨੂੰ ਦੱਸਿਆ ਉਹ ਪਾਥੀਆਂ ਥੱਲੇ ਪਾਈਆਂ ਜਾਂਦੀਆਂ ਨੇ। ਅੱਗ ਬਾਲ ਕੇ ਉੱਤੇ ਇਹ ਦੁੱਧ ਪਾ ਕੇ ਕੱਢ 'ਚ ਉਹਨਾਂ ਪਾਣੀ ਪਾ ਕੇ ਧਰਿਆ ਜਾਂਦਾ ਹੈ। ਹਾਂ ਸ਼ਾਮ ਤੱਕ ਅੱਧਾ ਰਹਿ ਇਹ ਸ਼ਾਮ ਤੱਕ ਅੱਧਾ ਰਹਿ ਜਾਊਗਾ, ਲਾਲ ਹੋ ਜਾਊਗਾ ਰੰਗ। ਉਹਨੂੰ ਫਿਰ ਜਮਾ ਦਿਆਂਗੇ ਰਿੜਕਣੇ 'ਚ। ਸਵੇਰੇ ਉੱਠ ਕੇ ਰਿੜਕਾਂਗੇ, ਉਹਦੇ 'ਚ ਮੱਖਣ ਤੇ ਲੱਸੀ, ਦਹੀਂ ਬਣ ਜੂ। ਦਹੀਂ ਤੇ ਮੱਖਣ ਲੱਸੀ 3 ਚੀਜ਼ਾਂ ਬਣਦੀਆਂ ਨੇ। ਹਾਂ ਆ ਦੇਖੋ ਜੀ, ਇਹ ਹੁੰਦਾ ਗੁਹਾਰਾ ਬੋਲਦੇ ਇਹਨੂੰ। ਇਹ ਚ ਕੀ ਹੁੰਦਾ, ਇਹਦੇ ਵਿੱਚ ਪਾਥੀਆਂ ਪੈ ਜਾਂਦੀਆਂ ਐਵੇਂ, ਤੇ ਪਾਥੀਆਂ ਪੈ ਕੇ ਉੱਤੇ ਫਿਰ ਗੋਹਾ ਲਾ ਦਿੰਦੇ ਇਹਦੇ, ਤੇ ਇਹਦੇ ਨਾਲ ਵੀ ਜੇ ਮੀਂਹ ਕਣੀ ਆਵੇ ਕੋਈ ਤਾਂ ਫਿਰ ਪਾਥੀਆਂ ਖਰਾਬ ਨਹੀਂ ਹੁੰਦੀਆਂ, ਢੱਕੇ ਰਹਿੰਦੀਆਂ। ਪਰ ਅੱਜ ਕੱਲ੍ਹ ਘਟ ਗਏ, ਗੁਹਾਰੇ ਘੱਟ ਹੀ ਪਾਉਂਦੇ ਆ। ਪਾਥੀਆਂ ਮਹਿੰਗੀਆਂ ਹੋ ਗਈਆਂ, ਹੁਣ ਲੋਕ ਚੱਕ ਚੁੱਕ ਲੈਂਦੇ ਆ ਨਾ। ਹਾਂ ਹਾਂ ਆ ਦੇਖੋ ਜੀ। ਹਾਂ ਇਥੋਂ ਸਾਈਡ ਤੋਂ ਤੁਸੀਂ ਪਾਥੀਆਂ ਕੱਢ ਲਓ, ਫਿਰ ਵਰਤ ਲਓ। ਜੇ ਹੁਣ ਮੀਂਹ ਮੂੰਹ ਕਣੀ ਆ ਜੇ ਤਾਂ ਦੇਖੋ ਉੱਤੋਂ ਬਚ ਜਾਂਦਾ, ਫਿਰ ਪਾਣੀ ਨਹੀਂ ਇਹਨਾਂ ਤੇ ਪੈਂਦਾ, ਸੁੱਕੀਆਂ ਰਹਿੰਦੀਆਂ ਇਹ। ਤਾਂ ਫਿਰ ਇਹਨੂੰ ਚਾਹੇ ਤੁਸੀਂ ਸਾਲ 2 ਸਾਲ ਕਿੰਨਾ ਚਿਰ ਮਰਜ਼ੀ ਰੱਖ ਲਓ, ਹੈ ਜੀ ਕਿੰਨਾ। ਹਾਂ ਹੁਣ ਅਗਲੇ ਸਾਲ ਵੀ ਅਗਲਾ ਰੱਖ। ਹਾਂ ਹਾਂ ਠੀਕ ਆ। ਇਹ ਸੀ ਗੁਹਾਰਾ ਜੀ। ਕੁੜੀਆਂ ਨੇ ਇਕੱਲੀ ਉਂਗਲੀ ਫੇਰੀ ਜਾਂਦੀ ਹਾਂ। ਪਹਿਲਾਂ ਜੀ ਪਕਾ ਬੀਜ ਦਿਆਂਗੇ, ਠੀਕ ਆ। ਫਿਰ ਉਹਨੂੰ ਚੁੱਕ ਦਿਆਂਗੇ, ਚੁੱਕ ਕੇ ਫਿਰ ਉਹਨੂੰ ਬਲਿਆ ਕੇ ਲਿਆਉਣੇ ਆ। ਉਦੋਂ ਬਾਅਦ ਚ ਪੰਜਾਉਣੇ ਆ, ਪੰਜਾ ਕੇ ਫਿਰ ਪੂਣੀਆਂ ਵੜਦੀਆਂ ਬੁੜੀਆਂ। ਪੂਣੀਆਂ ਕਿ ਪੂਣੀ ਹੈਗੀ ਆ ਉੱਥੇ ਆਪਣੇ ਕੋਲੇ? ਆ ਸੀ ਪੂਣੀ, ਜਿਹੜੀ ਚੀਜ਼ ਹੈਗੀ ਉਹ ਦਿਖਾ ਦਿਓ। ਹਾਂ ਆ ਪੂਣੀਆਂ ਨੇ। ਉਦੋਂ ਬਾਅਦ ਚ ਫਿਰ ਕੱਤਦੀਆਂ ਨੇ, ਹਾਂ ਕੱਤ ਕੇ ਫਿਰ ਗਲੋਟੇ ਬਣਾ ਕੇ ਫਿਰ ਟੇਰਦੀਆਂ ਨੇ। ਗਲੋਟੇ ਆ ਟੇਰੀ ਜਾਂਦੇ ਹੋ। ਆ ਗਲੋਟੇ ਬਣਦੇ ਨੇ, ਆ ਮੈਂ ਟੇਰੀ ਜਾਂਦੀ ਆ ਗਲੋਟੇ। ਉਦੋਂ ਬਾਅਦ ਚ ਫਿਰ ਨਲਕੀਆਂ ਵੱਟੀਆਂ ਜਾਂਦੀਆਂ ਨੇ। ਠੀਕ ਆ। ਫਿਰ ਉਦੋਂ ਬਾਅਦ ਚ ਫਿਰ ਤਾਣੀ ਬਣੀ ਜਾਂਦੀ। ਤਾਣੀ ਬੁਣਿਆ ਆਪਾਂ ਫਿਰ ਦੇਖ ਕੇ ਨਾਲ ਆਏ ਚ ਸੀ। ਪਾਈ ਜਾਂਦੀ ਹੈ। ਹਾਂ ਤੇ ਫਿਰ ਉਹਦੇ ਨਾਲ ਨਲਕੀ ਪਾ ਕੇ ਨਾਲ ਚ ਉਦੋਂ ਬਾਅਦ ਚ ਫਿਰ ਬੁਣੀ ਜਾਂਦੀ ਹੈ। ਠੀਕ ਆ। ਫਿਰ ਤਾਣੀ ਬੁਣੀ, ਫਿਰ ਕੱਪੜਾ ਤਿਆਰ ਹੋ ਜਾਂਦਾ ਹੈ। ਠੀਕ ਹੈ। ਕੱਪੜਾ ਤਿਆਰ ਹੋ ਕੇ ਫਿਰ ਉਹ ਆਪਦੀ ਮਰਜ਼ੀ ਹੈ, ਕੱਪੜੇ ਵੀ ਸਮਿਆ ਸਕਦਾ। ਕੱਪੜੇ ਸਮਿਆਓ, ਕੁਛ ਮਰਜ਼ੀ ਬਣਾਓ ਉਹਦਾ ਹੈ ਕੱਪੜੇ ਦਾ। ਮਰਜ਼ੀ ਕਰੋ। ਤੇ ਕੱਪੜਾ ਮੋਟਾ ਪਤਲਾ ਵੀ ਹੋ ਜਾਂਦਾ ਹੋਊਗਾ। ਹਾਂਜੀ ਹੋ ਜਾਂਦਾ ਹੈ। ਹਾਂ ਚਾਦਰਾਂ ਬਣਾਓ। ਚਾਦਰਾਂ, ਖੇਸ, ਕੁਛ ਮਰਜ਼ੀ ਬਣਾਓ। ਤੇ ਕੁੜਤਾ ਪਜਾਮਾ। ਹਾਂਜੀ ਟਸਰ ਹੁੰਦੇ, ਟਸਰ ਦੇ ਜੈਂਪਰ ਬੁਣੇ ਜਾਂਦੇ ਨੇ। ਠੀਕ ਹੈ। ਆ ਤੁਹਾਨੂੰ ਪਹਿਲਾਂ ਦਿਖਾਇਆ ਹੀ ਹੈ ਵੀ ਇਹ ਕਿਸ ਤਰ੍ਹਾਂ ਬਣਦੀ ਹੈ ਚਰਖੇ ਤੋਂ। ਹੁਣ ਇਹ ਨਾਲ ਬਣ ਗਈ, ਇਹਦੇ ਵਿੱਚ ਇਹ ਪੈ ਕੇ ਇਹ ਬੁਣਨਗੇ, ਫਿਰ ਕੱਪੜਾ ਬਣਿਆ ਜਾਂਦਾ ਹੈ। ਅੱਛਾ ਆ ਕੱਪੜਾ ਹੈ। ਹਾਂ ਆਹ ਕੱਪੜਾ ਸੋਹਣਾ ਖੱਦਰ, ਇਹਦਾ ਕੁਝ ਵੀ ਸਰਾਣੇ, ਗਦੈਲੇ, ਰਜਾਈਆਂ, ਸੂਟ ਸਾਰਾ ਕੁਝ ਬਣਦਾ ਹੈ। ਚਾਹੇ ਕੇਸ ਬਣਾ ਲਓ ਜੀ। ਕੇਸ ਬਣਾ ਲਓ। ਚਾਦਰਾਂ ਉੱਪਰ ਲੈਣ ਹੁਣ ਤੁਸੀਂ ਕੀ ਬਣਾਉਣੇ ਜੀ ਇਹਦਾ? ਇਹ ਚਾਦਰਾਂ ਚਾਦਰਾਂ ਨੇ ਮੰਜਿਆਂ ਤੇ ਬੁਣਨ ਵਾਲੀਆਂ, ਧਰਨ ਵਾਲੇ ਮੰਜਿਆਂ ਤੇ। ਹਾਂ ਤੇ ਇਹ ਡਿਜ਼ਾਈਨ ਵੀ ਮਤਲਬ ਤੁਸੀਂ ਬਣਾ ਸਕਦੇ ਜਾਂ ਮਰਜ਼ੀ ਡਿਜ਼ਾਈਨ ਦੋ ਰੰਗਾ ਬਣ ਜਾਂਦਾ। ਰੰਗ ਚੇਂਜ ਹੋ ਗਿਆ, 2 ਤਰ੍ਹਾਂ ਦੀਆਂ ਬਣਾਈਆਂ ਹੋਈਆਂ, ਜਿਵੇਂ ਇਹ 2 ਤਰ੍ਹਾਂ ਦਾ ਬਣਦਾ। ਇਹ ਨਰਮਾ ਤਾਂ ਚਿੱਟਾ ਹੀ ਹੁੰਦਾ, ਰੰਗ ਬਾਅਦ ਚ ਦਿੰਦੇ ਆ। ਰੰਗ ਬਾਅਦ ਚ ਦਿੰਦੇ ਆ, ਰੰਗ ਬਸ ਐਂ ਬਣ ਜਾਂਦਾ। ਆ ਦੇਖੋ ਇਹਨੂੰ 4-5 ਮਹੀਨੇ ਹੋ ਗਏ ਰਹਿ ਗਿਆ ਹੋਗਾ ਜੀ, ਉਹਨਾਂ ਦਾ ਬਸ ਮੁੜ ਕੇ ਤੇ ਕਿਵੇਂ ਇਹ ਬਸ ਤੁਸੀਂ ਧਾਗਾ ਇਧਰੋਂ ਇੱਧਰ ਜੀ ਕਿਵੇਂ? ਆਹ ਨਾਲ ਦਾ ਤਾਕਾ ਇਧਰੋਂ ਇੱਧਰ ਆਊਗਾ, ਇਧਰੋਂ ਇੱਧਰ ਆਊਗਾ। ਬਸ ਇਹਦੇ ਨਾਲ ਦੀ ਨਾਲ ਜਦੋਂ ਆਪਾਂ ਐ ਵਗ ਗਿਆ, ਇਹਨੂੰ ਠੋਕਰਿਆ ਜਾਊਗਾ ਇਸ ਤਰ੍ਹਾਂ, ਫਿਰ ਆ ਦੂਜਾ ਪੈੜਾ ਬਦਲਿਆ ਜਾਊਗਾ। ਫਿਰ ਪੈੜਾ ਕਿਵੇਂ? ਆ ਪੈਰ ਨਾਲ ਪੈੜ ਪਾ ਦਿਓ। ਕਦੇ ਆ ਤਾਂ ਹਾਂ ਹੁੰਦਾ, ਕਦੇ ਉਹ ਤਾਂ ਹਾਂ ਹੁੰਦਾ। ਜਦੋਂ ਇੱਧਰੋਂ ਜਾਂਦੇ ਆ ਤਾਂ ਆ ਤਾਂ ਆਊਗਾ। ਸਪਰੇ ਹੁੰਦਾ ਦੂਜੇ ਪਾਸੇ ਦੂਜੇ ਪਾਸੇ ਜਾਂਦਾ ਦੂਜੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਕੀ ਹਾਲ ਆ? ਠੀਕ ਆ ਤੁਹਾਡਾ? ਠੀਕ ਹੈ, ਵਧੀਆ, ਵਾਹ ਵਧੀਆ ਚੱਲੀ ਜਾਂਦਾ ਹੈ। ਤੁਸੀਂ ਐਂ ਦੱਸੋ ਵੀ ਤੁਹਾਡਾ ਦਿਨ ਕਿਵੇਂ ਲੰਘਦਾ ਸੀ? ਵੀ ਇੱਕ ਦਿਨ ਪਹਿਲਾਂ ਜਦੋਂ ਤੁਸੀਂ ਸਮਝ ਲਓ ਜਦੋਂ ਛੋਟੇ ਸੀ ਹੈ
ਤੇ ਕੀ ਵੀ ਤੜਕੇ ਉੱਠ ਕੇ ਕੀ ਕਰਦੇ ਸਾਰਾ ਦਿਨ? ਤੁਹਾਡਾ ਕੀ ਕੰਮ ਹੁੰਦਾ ਵੀ ਤੜਕੇ ਉੱਠਦੇ ਪਹਿਲਾਂ ਫਿਰ ਕੀ ਕਰਦੇ, ਫਿਰ ਧਾਰਾਂ ਚ ਆਉਂਦੇ, ਖੇਤ ਜਾਂਦੇ, ਕਿਵੇਂ ਲੰਘਦਾ ਸਾਰਾ ਦਿਨ? ਯਾਦ ਆ ਅਸਾਂ ਹੀ ਲੰਘਦਾ। ਹਾਂ ਦੱਸੋ। ਤੜਕੇ ਉੱਠਦੇ ਆ, ਤੜਕੇ ਉੱਠਦੇ ਕਿੰਨੇ ਵਜੇ ਉੱਠਦੇ ਸੀ ਤੜਕੇ? ਤੜਕੇ 4 ਵਜੇ। 4 ਵਜੇ ਸਾਰਾ ਟੱਬਰ ਉੱਠ ਜਾਂਦਾ ਸੀ? ਸਾਰੇ ਉੱਠ ਖੜਦੇ ਸੀ 4 ਵਜੇ। ਫਿਰ ਕੀ ਕਰਦੇ ਆ 4 ਵਜੇ ਉੱਠ ਕੇ? ਬਸ ਆਪੋ ਆਪਣੇ ਕੰਮ ਤੇ ਲੱਗ ਜਾਂਦੇ। ਕੀ ਕੰਮ? ਕੁੜੀਆਂ ਗੋਹਾ ਸੁੱਟਣ ਲੱਗ ਜਾਂਦੀਆਂ, ਚਾਹ ਪੀ ਕੇ ਗੋਹਾ ਸੁੱਟ ਲਿਆ, ਫਿਰ ਬਸ ਚਰਖੇ ਡਾਲੇ, ਰੋਟੀ ਖੇਤ ਫੜਾਈਆਂ, ਆ ਗਈਆਂ, ਫਿਰ ਚਰਖੇ ਡਾਹ ਲੈਂਦੀਆਂ। ਕੋਈ ਟੇਰਨ ਲੱਗ ਜਾਂਦੀ, ਕੋਈ ਕੱਤਣ ਲੱਗ ਜਾਂਦੀ, ਕੋਈ ਤਾਣੀ ਬੁਣਨ ਲੱਗ ਜਾਂਦੀ। ਤੇ ਬੰਦੇ ਖੇਤ ਵਗ ਜਾਂਦੇ? ਬੰਦੇ ਖੇਤ ਵਗ ਜਾਂਦੇ, ਫਿਰ ਉੱਥੇ ਰੋਟੀ ਫੜਾਉਣ ਜਾਂਦੀਆਂ। 2-2 ਗੇੜੇ ਲਾਉਂਦੀਆਂ, ਕਦੇ ਪਾਣੀ ਲੈ ਕੇ ਵਗ ਗਈਆਂ। ਪਾਣੀ ਵੀ ਨਹੀਂ ਸੀ ਅੱਗੇ ਹੁੰਦੇ। ਪਾਣੀ ਕਿਵੇਂ? ਖੂਹਾਂ ਤੋਂ? ਪਾਣੀ ਘਰੋਂ ਲੈ ਜਾਂਦੇ ਤੌੜੇ ਭਰ ਕੇ। ਤੌੜੇ ਤੇ ਪਾਣੀ ਆਉਂਦਾ ਕਿੱਥੋਂ ਸੀ ਉਦੋਂ? ਉਦੋਂ ਖੂਹਾਂ ਚੋਂ। ਸਾਰਾ ਪਾਣੀ ਖੂਹਾਂ ਚ ਆਉਂਦਾ ਖੂਹ ਸੀ? ਚੱਲਦਾ ਉਦੋਂ। ਕੋਈ ਹੋਰ ਟੂਟੀਆਂ ਨਹੀਂ ਸੀ? ਜਾਂ ਫਿਰ ਉਦੋਂ ਬਾਅਦ ਫਿਰ ਨਲਕੇ ਲੱਗ ਗਏ ਸੀਗੇ। ਖੂਹਾਂ ਤੋਂ ਬਾਅਦ ਨਲਕੇ ਲੱਗ ਗਏ ਸੀ? ਨਲਕੇ ਲੱਗ ਗਏ, ਫਿਰ ਨਲਕੇ ਤੋਂ ਭਰਦੀਆਂ। ਠੀਕ ਆ। ਨਲਕੇ ਤੋਂ ਭਰ ਕੇ ਨਾ ਤਾਂ ਪਸ਼ੂਆਂ ਨੂੰ ਪਿਆਉਂਦੀਆਂ, ਨਲਕੇ ਗੇੜ ਕੇ ਆਏ ਪੀਣ ਨੂੰ ਭਰਦੀਆਂ। ਬਸ ਐਂ ਦਿਨ ਟੱਪ ਜਾਂਦਾ ਸਾਰਾ ਦਿਨ। ਫਿਰ ਹੱਥ ਨੇ ਰੋਟੀ ਦਾ ਆਥਣ ਦਾ, ਫਿਰ ਆਥਣ ਦਾ ਟਾਈਮ ਹੋ ਜਾਂਦਾ। ਦੋ ਟਾਈਮ ਦਿਨ ਚ 2 ਟਾਈਮ ਰੋਟੀ ਪੱਕਦੀ ਸੀ? ਰੋਟੀ 2-3 ਟਾਈਮ ਪੱਕਦੀ। ਦੁਪਹਿਰੇ ਦੀ ਵੀ ਰੋਟੀ ਪੱਕਦੀ ਸੀ? ਹਾਂ, ਪਹਿਲਾਂ ਤੜਕੇ ਨੂਣ ਵਾਲੀਆਂ ਪਕਾਉਂਦੇ, ਬੇਸਣੀਆਂ ਰੋਟੀਆਂ, ਉਹ ਜਾਂਦੀਆਂ ਖੇਤ। ਫਿਰ ਸਬਜ਼ੀ ਰਹਿੰਦੀਆਂ ਦੁਪਹਿਰੇ, ਫਿਰ ਉਹ ਜਾਂਦੀ ਖੇਤ। ਠੀਕ ਆ। ਫਿਰ ਚਾਹ ਜਾਂਦੀ ਖੇਤ। ਠੀਕ ਹੈ। ਤੇ ਬਸ ਫਿਰ ਆਈ ਸਾਰਾ ਦਿਨ ਟੱਪ ਜਾਂਦਾ। ਤੇ ਫਿਰ ਹੱਥ ਨੇ ਖੇਤੋਂ ਆ ਜਾਂਦੇ? ਖੇਤੋਂ ਆ ਜਾਂਦੇ, ਫਿਰ ਬਸ ਕਦੇ ਧਾਰਾਂ ਕੱਢ ਲਈਆਂ, ਨੀਰਾ ਪਾਤਾ ਮਾਲ ਨੂੰ, ਬਸ ਇਹੀ ਕੰਮ ਕਰੀ ਜਾਂਦੇ ਸਾਰੇ। ਤੇ ਫਿਰ ਹੱਥ ਨੇ ਰੋਟੀ ਖਾ ਕੇ ਫਿਰ ਕੀ ਵੀ ਪੈਣ ਤੋਂ ਪਹਿਲਾਂ ਕੀ ਦੁੱਧ ਪੀਂਦੇ ਹੁੰਦੇ ਸਾਰੇ? ਹਾਂ, ਦੁੱਧ ਸਾਰੇ। ਪਹਿਲਾਂ ਰੋਟੀ ਖਾ ਲਈ ਸਾਰਿਆਂ ਨੇ, ਫਿਰ ਬਾਅਦ ਚ ਦੁੱਧ ਸਾਰਿਆਂ ਨੇ ਡੋਡੀ ਪੀਣਾ, ਦੁੱਧ ਪੀ ਕੇ ਬਸ ਪੈ ਜਾਣਾ। ਫਿਰ ਤੇ ਪਹਿਲਾਂ ਮਤਲਬ ਖਾਣ ਪੀਣਾ ਖੁੱਲਾ ਸੀ? ਦੁੱਧ ਦਹੀਂ ਮੈਸਾਂ ਹਰੇਕ ਘਰੇ ਸੀ? ਹਰੇਕ ਘਰ ਮੈਸਾਂ, ਆਪਣੇ ਤਾਂ 4-4 5-5 ਮੈਸਾਂ ਹੁੰਦੀਆਂ ਸੀਗੀਆਂ, ਲਵੇਰੀਆਂ। ਕਈ ਵਾਰ ਤਾਂ 4 ਰੋਟੀ ਨਾਲ ਵੀ ਦੁੱਧ ਹੀ ਪੀ ਲੈਂਦੇ। ਤੇ ਆਪਣੇ ਪੰਜਾਬ 'ਚ ਸ਼ਰਾਬ ਦਾ ਬਹੁਤ ਰਿਵਾਜ ਹੈ। ਜਦੋਂ ਤੁਸੀਂ ਛੋਟੇ ਸੀ ਉਦੋਂ ਸ਼ਰਾਬ ਚੱਲਦੀ ਸੀਗੀ? ਚੱਲਦੀ ਸੀ ਸ਼ਰਾਬ ਤਾਂ ਉਦੋਂ ਵੀ ਬਹੁਤ ਲੋਕ ਪੀਂਦੇ ਸੀ? ਬਹੁਤ ਪੀਂਦੇ ਸੀ। ਉਦੋਂ ਘਰ ਹੀ ਬਣਾਉਂਦੇ ਹੋਣਗੇ ਕਿ ਠੇਕੇ ਸੀ ਉਦੋਂ? ਘਰੇ ਠੇਕੇ ਤਾਂ ਹੈਗੇ ਸੀ, ਪਰ ਲੋਕ ਘਰੇ ਵੱਧ ਬਣਾਉਂਦੇ। ਤੇ ਉਦੋਂ ਬਾਕੀ ਭੁੱਕੀ ਬਹੁਤ ਖਾਂਦੇ ਆਪਣੇ, ਹਨਾ ਜਿਆਦੇ ਲੋਕ। ਉਦੋਂ ਬੀਜਦੇ ਸੀ ਡੋਡੇ, ਭੁੱਕੀ ਭਾਕੀ ਬੀਜਦੇ ਸੀ ਪੁਰਾਣੇ ਲੋਕ? ਨਾ, ਬੀਜਦੇ ਨਹੀਂ ਸੀ। ਫਿਰ ਕਿੱਥੋਂ ਆਉਂਦੇ? ਬਾਹਰੋਂ ਲਿਆਉਂਦੇ ਸੀ। ਤਾਂ ਬਾਹਰੋਂ ਲਿਆਉਂਦੇ ਸੀ? ਬੀਜਦੇ ਕਿਉਂ ਨਹੀਂ ਵੀ ਘਰੇ ਵੀ? ਫਿਰ ਪੁਲਿਸ ਫੜ ਲੈਂਦੀ ਹੈ ਘਰੇ ਤਾਂ। ਉਹ ਵੀ ਫੜਦੇ ਸੀ ਪੁਲਿਸ ਤਾਂ, ਜੇ ਘਰੋਂ ਨਿਕਲਦੇ ਫਿਰ ਵੀ ਫੜ ਲੈਂਦੀ ਪੁਲਿਸ। ਚੋਰੀ ਛੱਪੇ ਬਸ ਦਾਰੂ ਕੱਢਦੇ, ਚੋਰੀ ਛੱਪੇ ਬਸ ਭੁੱਕੀ ਖਾਂਦੇ, ਐਂ ਕਰਦੇ ਅੱਗੇ ਲੋਕ। ਕੰਮ ਨਹੀਂ ਸੀ ਹੁੰਦਾ, ਫਿਰ ਦਾਰੂ ਪੀਤੇ ਬਿਨਾਂ। ਹਾਂ, ਕੰਮ ਵਾਲੇ ਸੀ ਉਦੋਂ। ਅੱਜ ਕੱਲ ਤਾਂ ਜੀ ਵਿਆਹ ਜਿਹੜੇ ਹੁੰਦੇ ਆ ਪੈਲਸਾਂ 'ਚ ਹੁੰਦੇ ਹਨਾ, ਮਤਲਬ ਖੁੱਲ ਗਏ, ਥਾਂ ਤੇ ਖੁੱਲ ਗਏ। ਤੇ ਜਦੋਂ ਸੋਡਾ ਟਾਈਮ ਸੀਗਾ ਉਦੋਂ ਤਾਂ ਇਹ ਹੁੰਦੇ ਨਹੀਂ ਸੀ ਪੈਲਸ, ਹਨਾ? ਨਾ, ਉਹ ਤਾਂ ਲਾਈਟਾਂ ਵੀ ਨਹੀਂ ਹੁੰਦੀਆਂ ਸੀ ਉਦੋਂ ਤੇ ਹੁਣ ਦੇ ਵਿਆਹਾਂ 'ਚ ਕੀ ਫਰਕ ਆ? ਬਹੁਤ ਫਰਕ ਹੈ ਹੁਣ ਤਾਂ। ਦੱਸੋ ਸਾਨੂੰ। ਅੱਗੇ ਤਾਂ ਨਾ ਲਾਈਟਾਂ ਸੀਗੀਆਂ, ਤੇ ਬਸ ਗੈਸ ਲਾਉਂਦੇ। ਬਰਾਤ 2 ਦਿਨ ਰਹਿੰਦੀ, ਆਥਣੇ ਆਉਂਦੀ ਬਰਾਤ। 2 ਦਿਨ ਬਰਾਤ ਰਹਿੰਦੀ? ਹਾਂ, 2 ਦਿਨ ਰਹਿੰਦੀ ਬਰਾਤ। ਲੋਕਾਂ ਨੂੰ ਸਾਦੇ ਕਿਵੇਂ? ਉਦੋਂ ਤਾਂ ਫੋਨ ਵੀ ਨਹੀਂ ਹੋਣੇ, ਲੋਕਾਂ ਨੂੰ ਕਿਵੇਂ ਬੁਲਾਉਂਦੇ? ਲੋਕਾਂ ਨੂੰ ਬਸ ਚਿੱਠੀਆਂ ਪਾ ਦਿੰਦੇ। ਤੇ ਕਿੰਨੇ ਚਿਰ 'ਚ ਪਹੁੰਚਦੀਆਂ ਚਿੱਠੀਆਂ? ਬਸ ਜਦੋਂ ਵਿਆਹ ਕਢਾ ਲਿਆ ਉਹਦੀ ਚਿੱਠੀਆਂ ਪਾ ਦਿੰਦੇ ਚਿੱਠੀਆਂ। ਮਤਲਬ ਬੜਾ ਵਿਆਹ ਕਢਾ ਕੇ ਵਿਆਹ ਫਿਰ ਮਹੀਨੇ 2 ਮਹੀਨੇ ਬਾਅਦ ਰੱਖਦੇ ਹੋਣਗੇ, ਹੈ? ਤੇ ਫਿਰ ਚਿੱਠੀਆਂ ਹੌਲੀ ਕਿੰਨਾ ਹਫ਼ਤਾ ਲੱਗ ਜਾਂਦਾ? ਹਫ਼ਤਾ ਲੱਗ ਜਾਂਦਾ। ਹਫ਼ਤਾ ਚਿੱਠੀ ਜਾਣ ਤੇ ਲੱਗ ਜਾਂਦਾ? ਹਾਂ, ਚਿੱਠੀਆਂ ਹੀ ਪਾਉਂਦੇ, ਅੱਗੇ ਉਹ ਨਹੀਂ ਸੀ ਜਾਂਦੇ। ਹਾਂ, ਜੇ ਕੋਈ ਬੜਾ ਨਿਕਦਾ ਹੁੰਦਾ ਉੱਥੇ ਤਾਂ ਆਪ ਫੜਾਉਣ ਵਗ ਜਾਂਦੇ। ਨਹੀਂ, ਬਸ ਚਿੱਠੀਆਂ ਲਿਖ ਕੇ ਤੇ ਚਿੱਠੀਆਂ ਪਾ ਦਿੰਦੇ ਡਾਕ 'ਚ, ਡਾਕ ਰਾਹੀਂ ਪਾ ਦਿੰਦੇ ਬਸ ਚਿੱਠੀਆਂ। ਤੇ 2 ਦਿਨ ਬਰਾਤ ਰਹਿੰਦੀ? ਹਾਂ। ਬਾਕੀ ਰਿਸ਼ਤੇਦਾਰ ਕਿੰਨਾ ਚਿਰ ਰਹਿੰਦੇ? ਬਾਕੀ ਰਿਸ਼ਤੇਦਾਰ ਜਦੋਂ ਬਰਾਤ ਜਾਂਦੀ ਉਦੋਂ ਬਾਅਦ ਜਾਂਦੇ ਕਿਤੇ। ਤੇ ਮਤਲਬ ਫਿਰ ਵਿਆਹ ਕਿੰਨਾ ਚਿਰ ਚੱਲਦਾ? ਵਿਆਹ 4 ਦਿਨ ਚੱਲਦਾ, 2 ਦਿਨ ਫਿਰ ਬਹੂ ਰਹਿੰਦੀ। 4 ਦਿਨ ਘੱਟੋ ਘੱਟ 4-5 ਦਿਨ ਚੱਲਦਾ ਵਿਆਹ। ਫਿਰ ਹੌਲੀ ਜਾਂਦੇ ਰਿਸ਼ਤੇਦਾਰ? ਪਹਿਲਾਂ ਨੇ ਰੋਟੀ ਆਏ ਦਿਨ ਜਵਾ ਆਉਂਦੇ ਰਿਸ਼ਤੇਦਾਰ, ਤੇ ਫਿਰ ਬਰਾਤ ਆਏ ਦਿਨ ਰਹਿੰਦੇ, ਫਿਰ ਦੂਜੇ ਦਿਨ ਫਿਰ ਰਹਿੰਦੇ, ਫਿਰ ਜਾਂਦੇ ਕਿਤੇ ਤੀਜੇ ਚੌਥੇ ਦਿਨ। ਇਹ ਬਰਾਤਾਂ ਵੀ ਅੱਗੇ ਬਸ ਘੱਟ ਹੀ ਆਉਂਦੀਆਂ। ਘੱਟ ਬੰਦੇ ਆਉਂਦੇ? ਬਸ ਬੱਸਾਂ ਆਸਤੇ ਆਉਂਦੀਆਂ। ਆਉਣ ਦਾ ਕਾਰਾਂ ਨਹੀਂ ਹੁੰਦੀਆਂ ਸੀ ਉਦੋਂ? ਬੱਸਾਂ ਵੀ ਟਾਮੀਆਂ ਟੱਲੀਆਂ ਹੁੰਦੀਆਂ ਹੋਣਗੀਆਂ? ਬੱਸਾਂ ਤੇ ਤਾਂ ਆਉਂਦੀਆਂ ਸੀ ਬਰਾਤਾਂ, ਉਦੋਂ ਬੱਸਾਂ ਤੇ ਆਉਂਦੀਆਂ। ਬੱਸਾਂ ਤੇ ਬਸ ਕੁੜੀ ਨੂੰ ਚੜਾ ਦਿੰਦੇ। ਬੱਸਾਂ ਚੜਾਉਂਦੇ? ਕੋਈ ਆਏ ਨਹੀਂ ਵੀ ਅੱਡ ਕੁੜੀ ਵਾਸਤੇ ਕਾਰ ਪੂਰਾ ਹੋਊਗੀ, ਬੱਸਾਂ ਤੇ ਚੜਾ ਦਿੰਦੇ। ਬਸ ਬਰਾਤ ਆਉਂਦੀ ਰੋਟੀ ਖਵਾਉਂਦੇ। ਹਾਂਜੀ। ਪ੍ਰਾਹੁਣੇ ਨੂੰ ਤਾਂ ਰੋਟੀ ਫਿਰ ਉੱਥੇ ਜਾਂਦੀ, ਜਿਹਨਾਂ ਚ ਆਨੰਦ ਨਹੀਂ ਹੁੰਦੇ ਉਹਨਾਂ ਚਿਰ ਪ੍ਰਾਹੁਣੇ ਨੂੰ ਘਰੇ ਨਹੀਂ ਸੀ ਆਉਣ ਦਿੰਦੇ। ਉਹਨਾਂ ਚਿਰ ਨਹੀਂ ਆਉਣ ਦਿੰਦੇ। ਉੱਥੇ ਤਾਰੇ ਜੀ ਰੋਟੀ ਜਾਂਦੀ, ਠਾਈ ਜੀ ਉੱਥੇ ਖਾਂਦਾ। ਤੇ ਨੰਦਾਂ ਦੇ ਆਉਂਦਾ ਤੜਕੇ ਫਿਰ ਐਂ ਕਹਿੰਦੇ ਮਟਿਆਰ ਕੁੜੀ ਹੱਸਦੇ ਆਨੰਦ ਕਰਦੇ ਨੇਰੇ ਹਾਂ, ਬਰਾਤ ਦੇਖੂਗੀ। ਫਿਰ ਬਸ ਭਈਆਂ ਲਵੇਟ ਕੇ ਕੁੜੀ ਨੂੰ ਝੁੰਗੜ ਮਾਇਆ ਕਰਕੇ ਤੇ ਬਸ ਐਂ ਬਿਠਾ ਨੰਦਾਂ ਤੇ। ਬਸ ਐਂ ਦੇਖੀ ਕੁੜੀ ਦੇ ਕਿਤੇ ਪੈਰ ਕੁਝ ਦਿਸਦਾ ਨਹੀਂ, ਕੋਈ ਅੰਗ ਤਾਂ ਨਹੀਂ ਦਿਸਦਾ ਰੱਖਦੇ, ਸਾਰਾ ਕੁਝ ਢੱਕਿਆ ਹੋਣਾ ਚਾਹੀਦਾ। ਹਾਂ, ਸਾਰਾ ਢੱਕ ਕੇ ਬਿਠਾ ਦਿੰਦੇ ਭਾਈ ਨੰਦਾਂ ਤੇ। ਬਸ ਨੰਦ ਬੈਠ ਕੇ ਆਨੰਦ ਹੁੰਦੇ ਸੀਗੇ ਅੱਗੇ ਤਾਂ। ਠੀਕ ਹੈ। ਨੇਰੇ 4 ਵਜੇ ਆਨੰਦ ਕਰ ਦਿੰਦੇ,
ਤੇ ਆਨੰਦ ਕਰਕੇ ਫਿਰ ਉਦੋਂ ਬਾਅਦ ਕਿਤੇ ਫਿਰ ਰੋਟੀ ਖਾਣ ਆਉਂਦੇ ਬਰਾਤ। ਹਾਂਜੀ। ਫਿਰ ਕੁੜੀਆਂ ਗੀਤ ਗਾਉਂਦੀਆਂ ਭਾਈ ਕੋਠਿਆਂ 'ਤੇ ਚੜ੍ਹ ਕੇ। ਕੋਠਿਆਂ ਚੜ੍ਹ ਕੇ। ਕੋਠਿਆਂ 'ਤੇ ਬਹਿ ਜਾਂਦੀਆਂ ਚੜ੍ਹ ਕੇ। ਹਾਂਜੀ। ਵੀ ਬਰਾਤ ਆਉਂਦੀ ਹੈ, ਪਹਿਲਾਂ ਹੀ ਸਾਰਿਆਂ ਨੂੰ ਸੱਦਾ ਦੇ ਦਿੰਦੀ ਬਰਾਤ ਆਉਂਦੀ, ਰੋਟੀ ਖਾਣ ਭਾਈ। ਠੀਕ ਆ। ਫਿਰ ਬਰਾਤ ਬੰਨ੍ਹ ਦਿੰਦੀ ਕੁੜੀ, ਬੰਨ੍ਹ ਦਿੰਦੇ ਜਿੰਨੇ ਬੰਨ੍ਹ ਦਿੰਦੇ ਉਹ, ਫਿਰ ਉਹ ਛਡਾਉਂਦਾ ਜਨ ਵਾਲਾ ਇੱਕ। ਹਾਂਜੀ। ਜਿੰਨਾ ਚਿਰ ਉਹ ਛਡਾਉਂਦਾ ਨਾ ਉਹਨਾਂ ਚਿਰ ਰੋਟੀ ਨਾ ਖਾਣ ਦਿਓ। ਉਹਨਾਂ 'ਚ ਰੋਟੀ ਨਹੀਂ। ਰੋਟੀ ਬੰਨੀ ਹੁੰਦੀ ਸੀ। ਫਿਰ ਉਹ ਪਹਿਲਾਂ ਕੁੜੀ ਬੰਨ੍ਹਦੀ ਸੀ ਬਰਾਤ, ਫਿਰ ਉਹ ਛਡਾਉਂਦਾ ਇੱਕ ਜਣਾ ਉੱਠ ਕੇ ਖੜਾ ਹੋ ਕੇ, ਫਿਰ ਰੋਟੀ ਖਾਣ ਲੱਗਦੇ। ਠੀਕ ਹੈ ਜੀ। ਇਹੋ ਜਿਹਾ ਕੁਛ ਸੀ ਅੱਗੇ ਤਾਂ। ਹਾਂ, ਵਧੀਆ ਦਿਨ ਸੀ ਉਦੋਂ, ਹੈ ਵਧੀਆ ਮਾਹੌਲ ਬਹੁਤ ਵਧੀਆ। ਫਿਰ ਕੁੜੀਆਂ ਦੇ ਸਿਰ ਕਰ ਦਿੰਦੇ ਉੱਚੇ ਪਰਾਂਦੇ ਪਾ ਕੇ, ਹੈਂ। ਉਹ ਨੈਣ ਨੂੰ ਸੱਦ ਕੇ ਲਿਆਉਂਦੇ, ਫਿਰ ਉਹ ਨੈਣ ਸਿਰ ਕਰਦੀ। ਠੀਕ। ਇੱਕ ਵਾਰੀ ਸਿਰ ਕਰਤਾ ਫਿਰ ਮੁੜ ਕੇ ਉਹ ਖੋਲਣਾ ਨਹੀਂ ਹੈਗਾ। ਕਿੰਨਾ ਚਿਰ ਨਹੀਂ ਖੋਲਣਾ ਉਹ ਫਿਰ ਜਿੰਨੇ ਦਿਨ ਨਹਾਉਣਾ ਉਹਨਾਂ ਨੇ ਖੋਲਣਾ। ਪਰਾਂਦਾ ਪਾ ਦਿੰਦੀਆਂ, ਸੰਗੀ ਫੁੱਲ ਪਾ ਦਿੰਦੀਆਂ, ਗੀਤ ਗਾਉਂਦੀਆਂ, ਦੋਹੇ ਲਾਉਂਦੀਆਂ, ਬਸ ਕੋਈ ਹਰਖ ਨਹੀਂ ਸੀ ਕਰਦਾ, ਕੁਛ ਮਰਜ਼ੀ ਗਾਲਾਂ ਵੀ ਦੇ ਜਾਂਦੀਆਂ। ਹਾਂ, ਗੁੱਸੇ ਨਹੀਂ ਹੁੰਦੇ ਸੀ ਲੋਕ। ਜੋ ਜਨ ਰੋਟੀ ਖਾਈ ਜਾਂਦੀ ਜਨ ਅਚਰ ਗੀਤ ਹੀ ਗਾਈ ਜਾਂਦੀਆਂ, ਗੀਤ ਗਾਈਆਂ। ਤੇਰੀ ਮਾਂ ਵੇ, ਤੇਰੀ ਭੈਣ ਵੇ, ਤੇਰੀ ਫਲਾਨਾ ਵੇ, ਅੰਡਲਾ ਵੇ ਕਾਲਿਆ ਵੇ, ਰੋਡਿਆ ਵੇ, ਬਸ ਐਂ ਕਹਿ ਕੇ ਬਹੁਤ ਗੀਤ ਗਾਉਂਦੀਆਂ। ਬਹੁਤ ਕੁਝ ਬੋਲੀਆਂ ਤਰ੍ਹਾਂ ਦੀਆਂ। ਹਾਂ, ਬਸ ਬੜਾ ਗੀਤ ਗਾਉਂਦੇ, ਕੋਈ ਬੋਲਦਾ ਨਹੀਂ ਸੀ। ਬੋਲੀ ਜ਼ਿਆਦਾ ਸੁਣ ਕੇ ਵਧੀਆ ਜੀ ਪੁਰਾਣੀ। ਨਹੀਂ ਤਾਂ ਬੋਦਲਾ ਬੋਦੀ ਬਣਾ ਲੈ, ਨਹੀਂ ਤਾਂ ਵੜ ਜਾ ਛੰਨ ਵਿੱਚ ਵੇ, ਸੋਹਣਾ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ ਜੰਨ ਵਿੱਚ ਵੇ, ਸੋਹਣਾ ਨਹੀਂ ਲੱਗਦਾ। ਨਹੀਂ ਤਾਂ ਅੰਡਲਾ ਆਂਡੀ ਕਢਾ ਦੇ, ਨਹੀਂ ਤਾਂ ਵੜ ਜਾ ਛੰਨ ਵਿੱਚ ਵੇ, ਸੋਹਣਾ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ ਜੰਨ ਵਿੱਚ ਵੇ। ਨਹੀਂ ਤਾਂ ਬੁੱਢਾ ਧੌਲੇ ਬਣਾ ਲੈ, ਨਹੀਂ ਤਾਂ ਵੜ ਜਾ ਛੰਨ ਵਿੱਚ ਵੇ, ਸੋਹਣਾ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ ਜੰਨ ਵਿੱਚ ਵੇ। ਹਾਂ ਵਧੀਆ ਹੈ ਨਾ, ਬਹੁਤ ਵਧੀਆ। ਇਹੋ ਜਿਹਾ ਗੀਤ ਗਾਉਂਦੇ ਕੁਝ ਹੁੰਦਾ ਸੀ। ਹਰਖ ਨਹੀਂ ਸੀ ਅੱਗੇ ਮੰਨਦੇ ਲੋਕ। ਹਰ ਗੁੱਸਾ ਕੋਈ ਨਹੀਂ ਕਰਦਾ। ਹੁਣ ਲੋਕ ਛੇਤੀ ਗੁੱਸੇ ਹੋ ਜਾਂਦੇ ਆ ਮਾੜੀ ਜੀ ਗੱਲ ਤੇ ਨਾ। ਬਸ ਹੁਣ ਤਾਂ ਕਹਿੰਦੇ ਤੇਰੀ ਮਾਂ ਵੇ, ਤੇਰੀ ਭੈਣ ਵੇ, ਇਹੋ ਜਿਹੀਆਂ ਗਾਲਾਂ ਦਿੰਦੀਆਂ, ਬਾਹਲੀਆਂ ਗਾਲਾਂ ਦਿੰਦੀਆਂ ਭਾਈ ਰੋਟੀ ਖਾਣ ਨੂੰ ਜੰਨ। ਹੁਣ ਤਾਂ ਮੈਂ ਤਾਂ ਜੰਨ ਛੱਡ ਕੇ ਰੋਟੀ ਖੜੀ ਹੋ ਜਾ। ਜੇ ਐ ਕੁੜੀਆਂ ਹੁਣ ਤਾਂ ਅੱਜ ਕੱਲ ਤਾਂ ਨਹੀਂ ਜੇ ਕੁੜੀਆਂ ਐ ਬੋਲਣ ਹੁਣ ਤਾਂ ਖੜੀ ਹੋ ਜਾ ਜੰਨ। ਨਾ ਉਹ ਤਾਂ ਬਹੁਤ ਗੁੱਸਾ ਰੋਟੀ ਨਾ ਖਾਣ ਮੈਨੂੰ ਤਾਂ ਲੱਗਦੀ। ਹਾਂ, ਅੱਜ ਕੱਲ ਨਹੀਂ, ਅੱਜ ਕੱਲ ਪਹਿਲਾਂ ਬਸ ਇਹੋ ਜਿਹੇ ਕੁਛ ਇਹੋ ਜਿਹੇ ਗੀਤ ਗਾਈ ਜਾਂਦੀਆਂ ਸਾਰਾ ਦਿਨ। ਤਾਂ ਨਹੀਂ ਬੋਦੜਾ, ਨਹੀਂ ਤਾਂ ਬੋਦਲਾ ਬੋਦੀਆਂ ਬਣਾ, ਤੇਰੀ ਬੋਦੇ ਤੇ ਬੈਠੀ ਜੂ, ਹੋਰਾਂ ਨੇ ਛੱਡੀਆਂ ਗੋਰੀਆਂ, ਤੇਰੀ ਗੋਰੀ ਨੇ ਛੱਡਿਆ ਤੂੰ। ਇਹ ਗੀਤ ਗਾਉਂਦੀਆਂ ਅੱਗੇ ਤਾਂ। ਠੀਕ ਆ ਜੀ। ਹੋਰ ਹਾਂ, ਬਹੁਤ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਅੱਜ ਗੱਲ ਕਰਕੇ। ਧੰਨਵਾਦ। ਚੱਲ ਧੰਨਵਾਦ ਭਾਈ। ਜਿਹੜਾ ਕੱਲ ਦੁੱਧ ਧਰਿਆ ਸੀ ਹਾਰੇ 'ਚ, ਉਹ ਰਾਤ ਨੂੰ ਜਮਾਇਆ, ਆ ਜੰਮ ਕੇ ਇਹਦੀ ਦਹੀਂ ਬਣ ਗਈ। ਠੀਕ ਹੈ। ਹਾਂ, ਹੁਣ ਸਵੇਰੇ ਉੱਠ ਕੇ ਆਪਾਂ ਇਹ ਹੈ ਮਧਾਣੀ ਤੇ ਸਾਰਾ ਸਿਸਟਮ, ਇਹਦੇ ਨਾਲ ਆਪਾਂ ਦੁੱਧ ਆ ਗਿੜਗਣ ਬਣ ਗਈ ਧੋਖਾ। ਇਹਨੂੰ ਕਹਿੰਦੇ ਨੇ ਗਿੜਗਣ, ਗਿੜਗਣ। ਠੀਕ ਹੈ। ਇਹਨੂੰ ਕਹਿੰਦੇ ਰਿੜਕਣਾ, ਇਹਨੂੰ ਕਹਿੰਦੇ ਨੇ ਮਧਾਣੀ, ਇਹਨੂੰ ਕਹਿੰਦੇ ਨੇ ਕੁੜ। ਠੀਕ ਹੈ। ਤੇ ਇਹਨੂੰ ਕਹਿੰਦੇ ਨੇ ਨੇਤਰਾ। ਨੇਤਰਾ, ਇਹਦੇ ਨਾਲ ਦੁੱਧ ਰੜਕਿਆ ਜਾਂਦਾ ਹੈ। ਇਹਦੇ ਨਾਲ ਹੁਣ ਮੱਖਣ ਉੱਪਰ ਮੱਖਣ ਆ ਜਾਊਗਾ, ਲੱਸੀ ਥੱਲੇ ਰਹਿ ਜਾਊਗੀ, ਮੱਖਣ ਉੱਪਰੋਂ ਕੱਢ ਲਾਂਗੇ, ਉਹਦਾ ਘਿਓ ਬਣਦਾ। ਲੱਸੀ ਰੋਟੀ ਨਾਲ ਖਾਵਾਂਗੇ, ਮੱਕੀ ਦੀਆਂ ਰੋਟੀਆਂ ਪਕਾਵਾਂਗੇ ਸਾਗ ਨਾਲ। ਇਹ ਪ੍ਰੋਸੀਜਰ ਅੱਧਾ ਘੰਟਾ ਚੱਲੂ, ਉਸ ਤੋਂ ਬਾਅਦ ਘਿਓ ਆਉਂਦਾ। ਹਾਂ, ਲਓ ਜੀ ਹੁਣ ਦੇਖਦੇ ਹਾਂ ਆਪਾਂ। ਦੁੱਧ ਆਪਣਾ ਗਿਆ ਰਿੜਕਿਆ। ਠੀਕ ਹੈ। ਹੁਣ ਆਪਾਂ ਕੱਢਦੇ ਹਾਂ ਘਿਓ। ਹੁਣ ਆਪਾਂ ਲਾਉਣੇ ਆ ਮਧਾਣੀ। ਹੁਣ ਆ ਦੇਖੋ ਮੱਖਣੀ ਆ ਗਈ ਨਾ ਮੱਖਣੀ। ਇਹ ਆਪਾਂ ਹੁਣ ਕੱਢਦੇ ਹਾਂ। ਚਾਚੀ ਨਾ ਨਹੀਂ ਪਤਾ ਨਾ ਨਹੀਂ ਪਤਾ। ਮੱਖਣੀ ਆ ਬਣ ਗਈ, ਮੱਖਣੀ ਤੇ ਆ ਬਣ ਗਈ ਲੱਸੀ। ਇਹ ਸਾਗ ਹੈ ਜਿਹੜਾ ਆਪਾਂ ਖੇਤ ਚੋਂ ਤੋੜ ਕੇ ਲਿਆਂਦਾ ਸੀ। ਇਹਨੂੰ ਪਹਿਲਾਂ ਅਸੀਂ ਧੋ ਕੇ ਸਮਾਰ ਕੇ ਇਹਦੇ ਵਿੱਚ ਪਾਇਆ। ਹੁਣ ਆਪਾਂ ਇਹਨੂੰ ਆ ਦਾਤ ਹੈ,
ਪਹਿਲਾਂ ਇਹਦੇ ਨਾਲ ਹੀ ਐਂ ਚੀਰਾਂਗੇ ਇਹਨੂੰ ਸਾਰੇ ਨੂੰ ਐਂ। ਆਪਾਂ ਪਹਿਲਾਂ ਸਾਗ ਚੀਰਿਆ, ਉਹ ਸਾਰਾ ਸਾਗ ਚੀਰ ਕੇ ਇਹਦੇ ਵਿੱਚ ਬਾਲਟੀ ਤੇ ਇੱਕ ਉਸ ਥਾਂ ਦੇ ਵਿੱਚ ਕੱਢ ਕੇ ਚੁੱਲ੍ਹੇ 'ਚ ਮਚਾਈ ਅੱਗ ਉੱਤੇ ਧਰਿਆ ਤਪਲਾ ਹੈ ਮਿੱਟੀ ਦਾ, ਠੀਕ ਹੈ। ਇਹਦੇ ਵਿੱਚ ਪਾ ਕੇ ਪਾਣੀ ਤੇ ਇਹਦੇ ਵਿੱਚ ਪਾਤਾ ਸਾਗ ਸਾਰਾ ਆਹ ਤੇ ਆਏ ਚੁੱਲ੍ਹੇ 'ਚ ਕੀ ਲਾਇਆ? ਆਹ ਲੱਕੜਾਂ ਲਾਈਆਂ, ਆ ਜਿਹੜੀ ਪਾਥੀ ਆਪਾਂ ਪੱਥੀ ਆ ਗੋਹੇ ਦੀ ਪਾਥੀ ਪੱਥ ਕੇ ਸੁਕਾ ਕੇ ਇਹ ਇਹਦੇ ਵਿੱਚ ਲਾਤੀ, ਇਹਦੇ ਨਾਲ ਲੱਗੀ ਚੱਲੂ, ਹੌਲੀ ਹੌਲੀ ਅੱਗ ਮੱਚੂ ਮੱਠੀ ਮੱਠੀ, ਇਹਦੇ ਨਾਲ ਇੱਕਦਮ ਭਾਂਬੜ ਨਹੀਂ ਨਿਕਲਦਾ। ਜਿਹੜਾ ਸਾਗ ਚੀਰਿਆ ਆਪਾਂ ਇਹਦੇ ਵਿੱਚ ਪਾਤਾ, ਹੁਣ ਇਹ ਅੱਧੇ ਘੰਟੇ 'ਚ ਰਿੱਝੂਗਾ ਹੌਲੀ ਹੌਲੀ। ਅੱਧਾ ਘੰਟਾ ਲੱਗ ਜਾਊਗਾ। ਬਾਲੀ ਤੇਜ਼ ਅੱਗ ਨਹੀਂ ਕਰਨੀ, ਬਾਲੀ ਤੇਜ਼ ਅੱਗ ਨਹੀਂ ਕਰਨੀ, ਮੱਠੀ ਮੱਠੀ ਤੇ ਹੀ ਸਵਾਦ ਬਣੂਗਾ ਫਿਰ। ਚਲੋ ਠੀਕ। ਇਹ ਫਿਰ ਕੁੱਕਰ ਇਹਦੀ ਕੀ ਰੀਸ ਕਰ ਸਕਦਾ, ਫਿਰ ਇਹ ਬਹੁਤ ਸਵਾਦ ਬਣੂਗਾ, ਟੇਸਟੀ। ਕੁੱਕਰ ਤਾਂ ਇਹਦੇ ਨਿਊਟਰ ਹਾਂ ਪ੍ਰੈਸ਼ਰ ਕੁੱਕਰ ਹੋ ਜਾਂਦਾ, ਇਹ 'ਚ ਮਤਲਬ ਹਾਂ ਇਹ ਸਾਰੇ ਤਾਤੇ ਇਹਦੇ ਵਿੱਚ ਹੀ ਰਹਿਣਗੇ, ਕਿਉਂਕਿ ਹੌਲੀ ਹੌਲੀ ਆਪਾਂ ਹੌਲੀ ਹੌਲੀ ਬਣੂਗਾ। ਹਾਂ ਮੱਠੀ ਮੱਠੀ ਅੱਗ ਤੇ ਬਣੂਗਾ। ਆ ਕੀ ਚੀਜ਼ ਹੈਗੀ? ਇਹ ਤਪਲਾ, ਅੱਛਾ ਤਪਲਾ ਹੈ ਮਿੱਟੀ ਦਾ। ਇਹ ਮਿੱਟੀ ਦਾ ਬਣਿਆ, ਹਾਂ ਮਿੱਟੀ ਦਾ ਤੌੜਾ ਹੁੰਦਾ ਪਾਣੀ ਹਾਂ, ਇਹ ਮਿੱਟੀ ਦਾ ਬਣਿਆ ਹੋਇਆ, ਮਿੱਟੀ ਦੇ ਤਪਲੇ 'ਚ ਹੌਲੀ ਹੌਲੀ ਰਿੱਝੂਗਾ ਇਹ। ਠੀਕ। ਆਹ ਦੇਖੋ ਇਹ ਮੱਕੀ ਦਾ ਆਟਾ, ਇਹਨੂੰ ਮੱਕੀ ਦੇ ਆਟੇ ਨੂੰ ਐਂ ਲੈ ਕੇ ਜਿੰਨਾ ਕੁ ਆਪਣਾ ਸਾਗ ਹੁੰਦਾ ਉਹਦੇ ਮੁਤਾਬਕ ਲੈਂਦੇ ਆ, ਇਹਦੇ ਵਿੱਚ ਪਾ ਕੇ ਪਾਣੀ ਇਹਨੂੰ ਘੋਲ ਲੈਂਦੇ ਆ, ਕਿਉਂਕਿ ਸਾਗ ਵੱਜ ਜੂਗਾ ਇਹਦੇ ਨਾਲ, ਨਹੀਂ ਉਹ ਖਿੰਡਿਆ ਜਾ ਰਹਿੰਦਾ, ਉਹਨੂੰ ਉਹਦੇ ਨਾਲ ਇਹ ਲੇਸ ਫੜ ਜੂਗਾ। ਜਿਵੇਂ ਆਪਣੀ ਦਾਲ ਕਹਿੰਦੇ ਆਪਾਂ ਘੁਲ ਗਈ ਬਣ ਗਈ, ਉਹਦੇ ਨਾਲ ਘੁਲ ਕੇ ਬਣ ਜੂਗਾ ਇਹ ਪਾਣੀ 'ਚ ਤਾਂ ਘੋਲਦੇ ਆ। ਜੇ ਸੁੱਕਾ ਆਟਾ ਪਾਵਾਂਗੇ, ਸਾਗ ਗਰਮ ਹੈ, ਉਹਦੇ ਵਿੱਚ ਗੰਢਾਂ ਬਣ ਜਾਂਦੀਆਂ ਨੇ, ਉਹ ਫਿਰ ਕੱਚੀਆਂ ਰਹਿ ਜਾਂਦੀਆਂ ਨੇ। ਆਹ ਦੇਖੋ ਇਹਨੂੰ ਪਾਵਾਂਗੇ ਇਹਦੇ ਵਿੱਚ, ਠੀਕ ਹੈ। ਆ ਜਿਹੜੀ ਘੋਟਣੀ ਹੈ, ਹੁਣ ਇਹਦੇ ਨਾਲ ਇਹਨੂੰ ਆਪਾਂ ਘੋਟਾਂਗੇ। ਹਾਂ ਹੁਣ ਇਹ ਗੁੰਨਿਆ ਆਪਾਂ ਮੱਕੀ ਦਾ ਆਟਾ, ਇਹਦੀ ਪਾਣੀ ਹੱਥ ਦੀ ਪਕਾਵਾਂਗੇ ਰੋਟੀ। ਆ ਪਹਿਲਾਂ ਹੱਥਾਂ ਨੂੰ ਲਾ ਲਿਆ ਪਾਣੀ, ਹੁਣ ਆਹ ਲੈ ਲਿਆ ਪੇੜਾ, ਹੁਣ ਇਹਨੂੰ ਆਪਾਂ ਐਵੇਂ ਕਰਾਂਗੇ। ਇਹਨੂੰ ਤਵਾ ਕਰ ਲਿਆ ਕੂੜਾ, ਨਾਲ ਚਿਪ ਨਾ ਜਾਵੇ। ਘੱਟ ਅੱਗ ਤੇ ਬਣਾਉਣੀ ਪੈਂਦੀ। ਹਾਂ ਘੱਟ ਅੱਗ ਤੇ ਹੌਲੀ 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 ਸੇਕਣੀ ਪੈਂਦੀ ਹੈ। ਜੇ ਥੋੜੀ ਜਿਹੀ ਐ ਲੱਗੇ ਕੱਚੀ ਆ, ਫਿਰ ਇਹ ਐਵੇਂ ਸੇਕੀ ਦੀ ਹੈ। ਹੁਣ ਰੋਟੀ ਆਪਣੀ ਤਿਆਰ ਹੈ, ਆ ਲਓ, ਠੀਕ ਹੈ। ਹੁਣ ਪਾਉਣੇ ਆ ਭੂਆ ਨੂੰ ਸਾਗ, ਚੋਪੜ ਦਿੰਨੀ ਆ ਭੂਆ। ਹੁਣ ਆਪਾਂ ਪਾਉਣੇ ਆ ਲੱਸੀ ਨਾਲ, ਦੇਖਿਆ ਸਾਂਗਣੀ ਲੱਸੀ। ਆ ਦੇਖੋ ਆ ਪਾਤੀ ਵਿੱਚ ਮੱਖਣੀ ਤੇ ਆ ਰੋਟੀ, ਇਹ ਚੋਪੜਤੀ ਮੱਖਣੀ ਦੇ ਨਾਲ। ਇਹ ਹੁਣ ਭੂਆ ਜੀ ਖਾ ਕੇ ਦੱਸਣਗੇ ਕਹੀ ਜੀ ਬਣੀ ਹੈ। ਹੁਣ ਰੋਟੀ ਖਾਣੇ ਆ, ਪ੍ਰਸ਼ਾਦਾ ਤਿਆਰ ਹੈ। ਪ੍ਰਸ਼ਾਦਾ ਤਿਆਰ ਹੈ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਮੱਖਣ ਦਾ ਪੇੜਾ, ਲੱਸੀ ਦਾ ਗਲਾਸ ਹੈ। ਬਹੁਤ ਸਵਾਦ ਹੈ ਜੀ, ਸਾਰਾ ਕੁਛ ਬਹੁਤ ਸਵਾਦ ਬਣੀ ਹੈ ਜੀ ਰੋਟੀ। ਤੁਸੀਂ ਵੀ ਖਾ ਲਓ, ਆ ਜਾਓ, ਬਹੁਤ ਸਵਾਦੀ ਬਣੀ ਹੈ। ਚਲੋ ਤੁਸੀਂ ਖਾਓ, ਫਿਰ ਤੁਸੀਂ ਲਓ ਰੋਟੀ ਦਾ ਆਨੰਦ ਮਾਣੋ। ਆਨੰਦ ਮਾਣੋ ਰੋਟੀ ਦਾ।
ਖੜ ਜਾਓ ਜੀ ਲਓ ਤੁਸੀਂ ਸਮਝਾਓ ਇਹਨਾਂ ਨੂੰ ਪਤਾ ਨਹੀਂ ਤੁਸੀਂ ਪੂਰੀ ਗੱਲ ਦੱਸੋ ਲਓ ਆ ਲਓ ਕੋਈ ਨਹੀਂ ਲਓ ਤੁਸੀਂ ਦੱਸੋ ਬਹਿ ਜਾਓ ਚਲੋ ਕਿ ਦੱਸੋ ਆਈ ਮੇਰੀ ਰਾਤ ਸੀ ਨਿਕਲ ਜਾਂਦਾ ਕੋਈ ਨਹੀਂ ਆਇਆ ਸਿੰਘ ਕੀ ਹੈ ਪਹਿਲਾਂ ਮਧਾਣੀ ਪਾ ਕੇ ਫਿਰ ਇਹ ਨਹੀਂ ਪੈਂਦਾ ਖੜ ਜਾ ਜਾਂ ਤਾਂ ਰੁਕਣੇ ਦਾ ਮੂੰਹ ਛੋਟਾ ਹੈ ਨਾ ਨੀਵਾ ਕਰ ਦੋ ਕੋੜ ਕੋਈ ਚਾਚੀ ਕਰਾ ਦੇ ਪਰ ਕੋਲੇ ਹੋ ਜਾ ਕਰਾ ਦੇ ਉੱਤੇ ਥੋੜਾ ਜਿਹਾ ਵਿੱਚ ਪਊਗਾ ਸਿਆਲ ਬੜੇ ਸਾਲਾਂ ਬਾਅਦ ਮਿਲੀ ਹੈ ਜੀ ਬਹੁਤ ਸਵਾਦ ਰੋਟੀ ਬਣੀ ਹੈ ਕਾਦੀ ਭੂਆ ਗੱਪ ਪੜਿਆ ਗਿਆ ਪਹਿਲਾਂ ਕਾ ਖਿਲਾਤਾ ਸੀ ਕਿ ਬਹੁਤ ਸਵਾਦ ਬਣੀ ਹੈ ਇੱਕ ਜਾਣਾ ਦਾਪੀ ਗੱਲ ਸੁਣ ਬੰਦੇ ਹਾਂ ਨਹੀਂ ਐਸੇ ਆਏ ਨਾ ਬੋਲ ਜਿਵੇਂ ਲੇਖ ਲਿਖਦੀ ਹੁੰਨੀ ਆ ਬੋਲ ਆ ਦੇਖ ਜਿਹੜਾ ਕਰਦਾ ਕੰਮ ਉਹਨੂੰ ਪਤਾ ਹੁੰਦਾ ਆਪਣੇ ਵਰਗਿਆਂ ਨੂੰ ਐ ਨਹੀਂ ਪਤਾ ਵਿੱਚੋਂ ਕੱਢੋ ਜਾ ਕੇ ਡੱਡ ਵੜ ਜਾਂਦੀ ਹੈ